ਹੈਪੀ ਹੈਪੀ ਗੱਲਾਂ ਕਰੀਏ ਹੈਪੀ ਫੈਮਲੀ ਨਾਲ ਹੈਪੀ ਹੈਪੀ ਗੱਲਾਂ ਕਰੀਏ ਹੈਪੀ ਫੈਮਲੀ ਨਾਲ ਹੈਪੀ ਫੈਮਲੀ ਹੈਪੀ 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 ਫੈਮਲੀ ਨਾਲ हेलो जी, सत श्री अकाल, नमस्कार। मैं तुहाड़ा अपना विपन जोशी। सो मैं लैके हाजिर तुहाड़े लिए एक एंटरटेनमेंट एक फैमिली शो जिसका नाम है हैप्पी फैमिली। सो हैप्पी फैमिली शो के आप अलग अलग सैलीब्रिटियां प्लस विद फैमिली अपने सैट पर बुलाया करना है। सो जी अज की सैलीब्रिटी फैमिली साढ़े को आ रही है, सो तुम उन्होंने फिल्मों के बड़ा प्यार दिता, तो मैं जोरदार ताड़ी नाल स्वागत करूँगा मैडम रुपिंदर रूपी तो भुपिंदर बरनाला जी तो उन्होंने फैमिली। सो जोरदार ताड़ियां नाल। ਸਾਡੇ ਸ਼ੋਅ ਹੈਪੀ ਫੈਮਿਲੀ ਵੱਲੋਂ ਕਿਆ ਬਾਤ ਹੈ ਜੀ, ਥੈਂਕ ਯੂ ਜੀ, ਹੈਪੀ ਫੈਮਿਲੀ ਵੱਲੋਂ ਥੈਂਕ ਯੂ ਵੈਰੀ ਮਚ, ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ, ਪਲੀਜ਼ ਸਿਟ ਡਾਊਨ ਤੇ ਆਪਾਂ ਕਰਦੇ ਹਾਂ ਸ਼ੋਅ ਸ਼ੁਰੂ। ਸੋ ਮੈਮ ਸਰ ਤੁਹਾਡਾ ਬਹੁਤ ਬਹੁਤ ਥੈਂਕ ਯੂ ਜੀ ਤੁਹਾਡੇ ਆਪਣੇ ਸ਼ੋਅ ਹੈਪੀ ਫੈਮਿਲੀ ਵਿੱਚ ਆਉਣ ਲਈ। ਇਹ ਸਾਡੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਹੈਪੀ ਫੈਮਿਲੀ ਆਪਣੇ ਸ਼ੋਅ ਵਿੱਚ ਬੁਲਾਇਆ। ਬਿਲਕੁਲ ਜੀ, MH1 ਤੇ ਹੈਪੀ ਫੈਮਿਲੀ ਦੇ ਸਾਰੇ ਮੈਂਬਰਾਂ ਨੂੰ ਸਾਡੇ ਵੱਲੋਂ ਪਹਿਲਾਂ ਤਾਂ ਜੀ ਇਸ ਪ੍ਰੋਗਰਾਮ ਦੀਆਂ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਮੈਮ, ਥੈਂਕ ਯੂ। ਪਹਿਲੀ ਵਾਰ ਕਿਸੇ ਫੈਮਿਲੀ ਦਾ ਸ਼ੋਅ ਹੈ ਜਿਹੜਾ ਉਹ ਸ਼ੁਰੂ ਕੀਤਾ ਤੁਸੀਂ। ਜੀ ਜੀ, ਤੇ ਉਮੀਦ ਹੈ ਕਿ ਜਿਹੜਾ ਪ੍ਰੋਗਰਾਮ ਹੈ ਨਵੇਂ ਦੇ ਸੱਦੇ ਕਾਇਮ ਕਰੂ। ਪ੍ਰੋਗਰਾਮ ਤਾਂ ਬਹੁਤ ਚੱਲ ਰਹੇ ਨੇ ਪਰ ਜਿਹ ਚ ਵਿਪਨ ਹੁੰਦਾ ਉਹ ਚ ਰੌਣਕਾਂ ਲੱਗ ਜਾਂਦੀਆਂ। ਬਿਲਕੁਲ, ਥੈਂਕ ਯੂ ਥੈਂਕ ਯੂ ਥੈਂਕ ਯੂ। ਮੁੰਡਾ ਵੈਸੇ ਰੌਣਕੀ ਹੈ ਤੇ ਬਾਕੀ ਜੋ ਸਾਡੇ ਨਾਲ ਪਰਿਵਾਰ ਹੈ ਉਹ ਜੁੜ ਜਾਂਦੇ ਨੇ ਤਾਂ ਸ਼ੋਅ ਬੜਾ ਰੌਣਕੀ ਬਣ ਜਾਂਦਾ ਜੀ ਨਾ। ਸੋ ਥੈਂਕ ਯੂ। ਸੋ ਆਪਣਾ ਜਿਹੜਾ ਸ਼ੋਅ ਦਾ ਕਨਸੈਪਟ ਹੈਗਾ ਜੀ, ਸੋ ਮੈਂ ਤੁਹਾਨੂੰ ਪਹਿਲਾਂ ਉਹ ਕਲੀਅਰ ਕਰਦਾ ਥੋੜਾ ਜਿਹਾ। ਸੋ ਆਪਣੇ ਇਹਦੇ ਵਿੱਚ ਕੁਛ ਕੁ ਤੁਹਾਡੇ ਤੋਂ ਗੇਮਾਂ ਕਰਵਾਉਣੀਆਂ ਨੇ, ਕੁਛ ਕੁ ਤੁਹਾਡੇ ਸਵਾਲ ਜਵਾਬ ਤੁਹਾਡੇ ਤੋਂ ਆਪਾਂ ਪੁੱਛਣੇ ਨੇਗੇ ਤੁਹਾਡੇ ਪਰਸਨਲ ਲਾਈਫ ਦੇ ਬਾਰੇ। ਠੀਕ ਹੈ, ਤੇ ਹੈਪੀ ਫੈਮਿਲੀ ਪਰ ਤਾਂ ਹੀ ਬਣਨੀ ਤੁਹਾਡੀ। ਬੇ ਮੇਰੀ ਗੱਲ ਸੁਣ, ਐਵੇਂ ਨਾ ਸਿਰ ਪੜਵਾ ਦੀ ਤੂੰ। ਨਾਲੇ ਸਵਾਲ ਸਹੀ ਸਹੀ ਪੁੱਛਣੇ ਆ, ਗਲਤ ਨਹੀਂ ਪੁੱਛਣੇ। ਇਹ ਨਾ ਹੋਵੇ ਗੱਡੀ 'ਚ ਬੈਠਣ ਸਾਰੀ ਲੜਾਈ ਸ਼ੁਰੂ ਹੋ ਜਾਵੇ। ਨਹੀਂ ਨਹੀਂ, ਉਹ ਆਪਾਂ ਸਾਰਾ ਇੰਤਜ਼ਾਮ ਕਰਕੇ ਤੋਰਾਂਗੇ, ਤੁਹਾਨੂੰ ਗੱਡੀ ਅੱਡ ਦੇ ਭੇਜ ਦਾਂਗੇ, ਕਿਉਂਕਿ ਸਾਡੇ ਸਵਾਲ ਤੁਹਾਡੇ ਕੋਲ ਟੇਢੇ ਮੇਢੇ ਹੋ ਸਕਦੇ ਨੇ ਪਰ ਇੰਨੇ ਵੀ ਨਹੀਂ ਹੋਣਗੇ, ਪਰ ਐਂ ਵੀ ਉਹ ਸਵਾਲਾਂ ਨਾਲ ਥੋੜ੍ਹਾ ਪਿਆਰ ਹੋਰ ਹੀ ਵੱਧ ਸਕਦਾ। ਚਲੋ, ਸਵਾਲ ਸਾਡੇ ਕੋਲ ਕੁਛ ਇਹੋ ਜਿਹੇ ਵੀ ਨੇ। ਸੋ ਮੇਰਾ ਪਹਿਲਾ ਜਿਹੜਾ ਸਵਾਲ ਹੈਗਾ ਉਹ ਆਪਣਾ ਮੈਮ ਤੁਹਾਡੇ ਲਈ ਹੈ ਜੀ, ਤੇ ਤੁਹਾਡੇ ਵਿਆਹ ਹੋਏ ਨੂੰ ਕਾਫੀ ਟਾਈਮ ਹੋ ਗਿਆ ਜੀ। ਠੀਕ ਹੈ ਜੀ, ਪਰ ਤੁਹਾਡੇ ਵਾਸਤੇ ਗਲਤ ਗੱਲਾਂ ਮੈਨੂੰ ਬੁਲਾਇਆ ਨਹੀਂ ਸੀਗਾ ਤੇ ਚਲੋ ਹੋ ਸਕਦਾ ਮੈਂ ਸ਼ਾਇਦ ਉਹ ਨਾ ਹੀ ਹੋਵਾਂ ਹਨਾ ਜਦੋਂ ਤੁਹਾਡਾ ਵਿਆਹ ਹੋਇਆ। ਚਲੋ ਕੋਈ ਨਹੀਂ, ਆਪਾਂ ਅੱਗੇ ਬੱਚਿਆਂ ਦੇ ਵਿਆਹ ਵੇਲੇ ਮੈਨੂੰ ਬੁਲਾ ਲਿਓ, ਮੈਂ ਜ਼ਰੂਰ ਆਊਂਗਾ। ਤੇ ਸਵਾਲ ਮੇਰਾ ਤੁਹਾਡੇ ਲਈ ਇਹ ਹੈ ਵੀ ਵਿਆਹ ਤੋਂ ਬਾਅਦ ਭਾਅ ਜੀ ਹੋਰਾਂ ਨੇ ਤੁਹਾਡੇ ਲਈ ਗਿਫਟ ਜਿਹੜਾ ਦਿੱਤਾ ਹੋਵੇ ਪਹਿਲੀ ਵਾਰ ਵਿਆਹ ਤੋਂ ਬਾਅਦ। ਹਾਏ ਰੱਬਾ, ਪਹਿਲਾਂ ਹੀ ਮੇਰੀ ਦੁੱਖ ਦੀ ਰਗਤੇ ਹੱਥ ਰੱਖ ਲਿਆ, ਦੱਸ ਮੈਂ ਕੀ ਕਰਾਂ। ਭਾਈ ਸਾਹਿਬ ਕੋਈ ਹੋਰ ਗੱਲ ਨਹੀਂ ਪੁੱਛ ਸਕਦਾ ਸੀਗਾ, ਮਤਲਬ ਮੈਂ ਸਮਝ ਗਿਆ ਤੁਹਾਡੀ ਗੱਲ, ਅੰਦਰ ਦੀ ਗੱਲ ਕੀ ਹੈਗੀ, ਪਰ ਦਿਆ ਕਰਦੇ ਨੇ ਫਿਰ? ਨਾ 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 ਨਾ, ਦਿੱਤੇ ਨੇ ਮੱਚ ਜੇ ਮੇਰੀ ਜੀਵ ਜੇ ਚੋਂ ਨਿਕਲ ਜੇ ਤਾਂ ਕਿ ਮੈਨੂੰ ਕਦੇ ਗਿਫਟ ਦਿੱਤਾ। ਭਾਜੀ ਇਹ ਕੀ ਗੱਲ, ਮਤਲਬ ਉਹ ਭਾਈ ਸਾਹਿਬ ਬਹੁਤ ਗਿਫਟ ਦਿੱਤਾ, ਮਸਲਾ ਪੈਸੇ ਜੋੜ ਜੋੜ ਕੇ ਗਿਫਟ ਦਿੱਤੇ ਉਹਦਾ ਕਾਮਰੇਡੀ ਦੇ। ਨਾ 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 ਨਾ, ਸੱਚੀ ਕੋਈ ਗਿਫਟ ਨਹੀਂ ਦਿੱਤਾ ਮੈਨੂੰ। ਕੀ ਗੱਲ ਹੈ ਜੀ, ਨਹੀਂ ਫਿਰ ਇਹ ਗਲਤ ਗੱਲ ਹੈ ਜੀ। ਸੋ ਤੁਸੀਂ ਅੱਜ ਵਾਅਦਾ ਕਰਕੇ ਆਓ ਹੈਪੀ ਫੈਮਿਲੀ ਸ਼ੋਅ ਦੇ ਵਿੱਚ ਆਇਓਗੇ ਵੀ ਤੁਸੀਂ ਜਦੋਂ ਵੀ ਆਪਣਾ ਇਹ ਐਪੀਸੋਡ ਟੀਵੀ ਤੇ ਚੱਲ ਰਿਹਾ ਹੋਊਗਾ ਉਸ ਤੋਂ ਅਗਲੇ ਦਿਨ ਤੁਹਾਨੂੰ ਇੱਕ ਗਿਫਟ ਲੈ ਕੇ ਦੇਣਾਗਾ। ਹਾਂ ਮੈਂ ਮਰੂ ਨੂੰ ਤੇ ਉਹ ਵੀ ਵਧੀਆ ਜਾ। ਵਿਪਨ ਜੀ, ਹਾਂਜੀ, ਇੱਕ ਬਹੁਤ ਜ਼ਿੰਦਗੀ ਦਾ ਅਹਿਮ ਗਿਫਟ ਦਿੱਤਾ ਇਹਨਾਂ ਨੂੰ, ਇਹਨਾਂ ਨੂੰ ਸ਼ਾਇਦ ਇਹ ਗੱਲ ਦਾ ਪਤਾ ਨਹੀਂ ਹੈਗਾ। ਮੈਨੂੰ ਕਿਹੜਾ ਇਹ ਜਿਹਾ ਗਿਫਟ ਦਿੱਤਾ ਬਾਈ? ਪਤਾ ਤਾਂ ਹੋਊਗਾ, ਬਾਅਦ ਚ ਪਤਾ ਲੱਗੂ ਵੀ ਇਹ ਗਿਫਟ। ਅੱਛਾ, ਜਦੋਂ ਤੁਸੀਂ ਦੱਸੋਗੇ ਉਦੋਂ ਪਤਾ ਲੱਗਣਾ ਹੈ। ਜ਼ਿੰਦਗੀ ਦਾ ਕੋਈ ਅਹਿਮ ਗਿਫਟ ਹੈ ਜਿਹੜਾ ਜ਼ਿੰਦਗੀ ਪਰ ਇਹਨਾਂ ਦੇ ਸਾਹਮਣੇ ਤੇ ਇੱਕ ਬਹੁਤ ਹੀ ਪਿਆਰਾ। ਤੇ ਸਭ ਤੋਂ ਪਹਿਲਾਂ ਤਾਂ ਮੇਰੀ ਇੱਕ ਸਾਡੀ ਇੱਕ ਬੇਟੀ ਹੈ ਵੱਡੀ ਤੇ ਇੱਕ ਬੇਟਾ, ਤੇ ਇਹ ਦੋ ਗਿਫਟ ਹੋ ਗਏ, ਦੋ ਗਿਫਟ ਹੋ ਗਏ ਜ਼ਿੰਦਗੀ ਦੇ ਤੇ ਜਿਹੜੇ ਇਹਨਾਂ ਨੂੰ ਮੈਂ ਸਾਡੀ ਲਾਈਫ ਦੇ ਵਿੱਚ ਸਾਡੀ ਇੱਕ ਤਰ੍ਹਾਂ ਦੀ ਗਿਫਟ ਹੈ ਕਿ ਨਿਕਲੇ ਆ। ਸੋ ਤੁਸੀਂ ਮੁੱਕਰ ਨਹੀਂ ਸਕਦੇ ਜੀ ਇਹ ਚੀਜ਼ਾਂ ਤੋਂ, ਤਾਂ ਹੁਣ ਤੁਸੀਂ ਹੁਣ ਤਾਂ ਜਮੇ ਨਹੀਂ ਮੁੱਕਰ ਸਕਦੇ। ਹਾਂ ਜੀ, ਉਹਨਾਂ ਸਾਰਾ ਸਾਰੇ ਆ ਇੱਕ ਤਾਂ ਗਿਫਟ ਬੜਾ ਸੋਹਣਾ ਪਿਆ ਹੈ। ਗਿਫਟ ਹੋਰ ਵੀ ਤਾਂ ਹੁੰਦੇ ਨੇ ਨਾ। ਹਾਂ ਜੀ, ਉਹ ਦੂਜੇ ਆ, ਉਹ ਦੂਜੇ ਗਿਫਟ ਡੱਬਿਆਂ ਵਾਲੇ। ਹਾਂ, ਉਹਦੇ ਨਾਲ ਭਾਈ ਜੇਬ ਹੌਲੀ ਹੁੰਦੀ ਆ ਫਿਰ। ਜੇ ਡੱਬੇ ਵਾਲੇ ਨਾਲ ਖੁਸ਼ ਆ ਤਾਂ ਆਪਾਂ ਡੱਬੇ ਵਾਲੇ ਗਿਫਟ ਤੁਹਾਡੇ ਕਹਿਣ ਤੋਂ ਬਾਅਦ। ਨਹੀਂ ਨਹੀਂ, ਇਹਨਾਂ ਦਾ ਉੱਪਰ ਦਾ ਗਿਫਟ ਕੀ ਹੋ ਸਕਦਾ ਜੀ? ਇਹ ਤਾਂ ਹੈ ਬਿਲਕੁਲ। ਸੋ ਤੁਹਾਡਾ ਆਨਸਰ ਬਹੁਤ ਸੋਹਣਾ ਸੀਗਾ ਤੇ ਬਹੁਤ ਵਧੀਆ ਸੀਗਾ ਤੇ ਇਸ ਤੋਂ ਬਾਅਦ ਤੁਹਾਡੇ ਅੱਗੇ ਇੱਕ ਚਾਂਦੀ ਦੀ ਡੱਬੀ ਪਈ ਹੈ। ਇਹ ਚ ਖਾਣ ਪੀਣ ਵਾਲਾ ਸਮਾਨ? ਨਹੀਂ ਨਹੀਂ, ਤੁਸੀਂ ਧਿਆਨ ਨਾਲ ਦੇਖੋਗੇ ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੀਮਤੀ ਚੀਜ਼ਾਂ ਰੱਖੀਆਂ। ਡੱਬੀ ਬਹੁਤ ਸੋਹਣੀ ਹੈ, ਡੱਬੀ ਬੜੀ ਸੋਹਣੀ ਹੈ ਨਾ। ਤੇ ਚਾਂਦੀ ਦੀ ਇਹੀ ਨਾ ਕਰਦਾ ਗਿਫਟ, ਸਾਰਾ ਕੁਝ ਸਾਡੇ ਕੋਲੋਂ। ਸੋ ਇਹਦੇ ਵਿੱਚ ਕੁਛ ਪਰਚੀਆਂ ਪਈਆਂ ਨੇ, ਤੁਸੀਂ ਕੱਲੀ ਕੱਲੀ ਕਰਕੇ ਪਹਿਲਾਂ ਮੈਮ ਤੁਹਾਡੀ ਵਾਰੀ ਹੈ ਜੀ।
ਤੇ ਤੁਸੀਂ ਇਹਦੇ ਵਿੱਚ ਪਰਚੀ ਇੱਕ ਚੱਕਣੀ ਹੈ ਉਹਦੇ ਵਿੱਚ ਜੋ ਵੀ ਲਿਖਿਆ ਹੋਇਆ ਹੋਊਗਾ ਤੁਸੀਂ ਸਾਨੂੰ ਉਹ ਕਰਕੇ ਦਿਖਾਉਣਾ ਸਾਡੀ ਆਡੀਅנס ਨੂੰ ਉਹ ਕਰਕੇ ਦਿਖਾਉਣਾ ਮੈਂ ਹੈਲਪ ਕਰਦਾ ਤੇ ਇਹਦੇ ਬਾਰੇ ਇੱਕ ਛੋਟੀ ਹੋਰ ਗੱਲ ਸੁਣ ਲਓ ਜੇ ਉਹ ਕਿਸੇ ਵੀ ਸਵਾਲ ਦਾ ਜਿਹੜਾ ਮੈਂ ਤੁਹਾਨੂੰ ਸਵਾਲ ਪੁੱਛਣੇ ਨੇ ਜੇ ਤੁਹਾਨੂੰ ਆਨਸਰ ਨਹੀਂ ਆਉਂਦਾ ਹੋਊਗਾ ਤੁਹਾਨੂੰ ਸਰ ਹੋਰਾਂ ਨੂੰ ਜਾਂ ਬੱਚੇ ਨੂੰ ਨਹੀਂ ਆਉਂਦਾ ਹੋਊਗਾ ਤਾਂ ਸਾਡੀ ਇੱਕ ਪਨਿਸ਼ਮੈਂਟ ਹੁੰਦੀ ਹੈ ਉਹਦੇ ਵਿੱਚ ਹੈਗਾ ਅਦਰਕ ਦਾ ਰਸ ਸੋ ਅਦਰਕ ਦਾ ਰਸ ਉਹ ਗਲਾਸ ਹੈ ਉਹ ਤੁਹਾਨੂੰ ਪੀਣਾ ਪੈਣਾ ਜਿਵੇਂ ਹੁਣ ਤੁਹਾਡੀ ਪਰਚੀ ਆ ਗਈ ਤੁਹਾਡੇ ਤੋਂ ਹਿਸਾਬ ਚ ਨਾ ਆਇਆ ਗੱਲਬਾਤ ਨਾ ਦੱਸਿਆ ਗਿਆ ਤਾਂ ਤੁਸੀਂ ਕਹਿ ਦੇਣਾ ਵੀ ਮੇਰੀ ਹਾਰ ਹੋ ਗਈ ਤੇ ਮੈਂ ਅਦਰਕ ਦਾ ਰਸ ਇਹ ਗੇਮ ਆਪਾਂ ਲਾਸਟ 'ਚ ਨਾ ਖੇਡ ਲਈਏ ਜੀ ਤੁਸੀਂ ਜਿਹੜੀ ਮਰਜ਼ੀ ਆ ਜਾਓ ਰਸ ਹਰੇਕ 'ਚ ਹੀ ਹੈ ਜੀ ਅੱਛਾ ਰਸ ਹਰੇਕ ਰਸ ਰਸਾਂ ਨਾਲ ਚੱਲਦੀ ਜ਼ਿੰਦਗੀ ਕਾਕਾ ਗਰਮੀ ਬਹੁਤ ਹੈ ਹਾਂਜੀ ਰਸ ਹੋਰ ਵੀ ਬਹੁਤ ਹੁੰਦੇ ਨੇ ਆਪਾਂ ਪ੍ਰੇਮ ਰਸ ਦੇ ਨਾਲ ਨਾ ਸ਼ੁਰੂ ਕਰਦੀ ਗੱਲ ਨਹੀਂ ਪ੍ਰੇਮ ਰਸ ਤੁਹਾਨੂੰ ਜਦੋਂ ਗਿਫਟ ਦੇਣੇ ਪਏ ਲੱਪੇ ਹੋਊਗਾ ਜੀ ਸੋ ਮੈਮ ਸਰ ਪਹਿਲਾਂ ਤੁਹਾਡੀ ਵਾਰੀ ਹੈ ਜੀ ਜੈ ਬੋਲੇ ਭੰਡਾਰੀ ਲੋ ਜੀ ਸੋ ਮੈਂ ਇਹਦੇ ਵਿੱਚ ਦੱਸਦਾ ਤੁਹਾਨੂੰ ਲਿਖਿਆ ਹੋਇਆ ਹੈਗਾ ਇਹ ਮੁਰਗੀ ਆਂਡਾ ਦਿੰਦੀ ਹੈ ਤੇ ਗਾਂ ਦੁੱਧ ਦਿੰਦੀ ਹੈ ਜੀ ਇਹ ਦੋਏ ਚੀਜ਼ਾਂ ਕੌਣ ਦਿੰਦਾ ਨਾ ਦੁਕਾਨਦਾਰ ਹੀ ਦੇ ਸਕਦਾ ਜਿਹੜੀ ਇਹ ਦੁਕਾਨਦਾਰ ਕੋਈ ਹੋਇਆ ਉਹੀ ਦੇ ਸਕਦਾ ਇਹ ਚੀਜ਼ਾਂ ਦਾ ਸੋ ਤੁਹਾਡਾ ਸਵਾਲ ਜਿਹੜਾ ਮਤਲਬ ਸਹੀ ਹੈ ਜੀ ਸਹੀ ਹੈ ਦੁਕਾਨਦਾਰ ਹੀ ਹੁੰਦਾ ਜੀ ਉਧਰ ਵੀ ਆਂਡੇ ਮਿਲਦੇ ਦੁੱਧ ਹੀ ਮਿਲਦਾ ਕੀ ਬਾਤ ਹੈ ਸੋ ਭਾਜੀ ਹੋਰਾਂ ਦਾ ਪਹਿਲਾ ਸਵਾਲ ਸੀ ਤੇ ਪਹਿਲਾਂ ਹੀ ਇਹ ਬਚ ਗਏ ਅਦਰਕ ਦੇ ਰਸ ਤੋਂ ਮੈਮ ਤੁਹਾਡੀ ਵਾਰੀ ਆ ਗਈ ਜੀ ਸੋਹਣੇ ਤਰੀਕੇ ਨਾਲ ਅੱਖਰਾਂ ਨਾਲ ਮੇਨੇ ਦੇ ਵਿੱਚ ਲਿਖਿਆ ਹੋਇਆ ਵੀ ਇਹੋ ਜਿਹੀ ਕਿਹੜੀ ਜਗ੍ਹਾ ਹੈ ਜਿੱਥੇ ਜੰਗਲ ਹੈ ਦਰਖਤ ਨਹੀਂ ਸੜਕ ਹੈ ਪਰ ਗੱਡੀ ਨਹੀਂ ਸ਼ਹਿਰ ਹੈ ਪਰ ਘਰ ਨਹੀਂ ਕੋਈ ਹੈਗਾ ਇਹੋ ਜਿਹੀ ਕਿਹੜੀ ਥਾਂ ਹੈ ਜਿੱਥੇ ਜੰਗਲ ਹੈ ਜੰਗਲ ਹੈ ਪਰ ਦਰਖਤ ਨਹੀਂ ਸੜਕ ਵੀ ਹੈਗੀ ਹੈ ਉੱਥੇ ਸੜਕ ਵੀ ਹੈ ਪਰ ਗੱਡੀਆਂ ਨਹੀਂ ਸ਼ਹਿਰ ਹੈ ਪਰ ਉੱਥੇ ਘਰ ਹੀ ਨਹੀਂ ਕੋਈ ਇਹੋ ਜਿਹੀ ਤਾਂ ਕੋਈ ਥਾਂ ਹੀ ਨਹੀਂ ਅਦਰਕ ਦਾ ਰਸ ਦੇਖਿਆ ਹੀ ਹੈ ਅਦਰਕ ਦਾ ਰਸ ਕੋਈ ਥਾਂ ਨਹੀਂ ਇਹ ਜੀ ਨਹੀਂ ਉਹ ਤਾਂ ਚਲੋ ਲੱਗਦਾ ਜਿੱਥੇ ਜੰਗਲ ਆ ਉੱਥੇ ਜੰਗਲ ਕਾਦਾ ਫਿਰ ਉਹ ਜਿੱਥੇ ਦਰਖਤ ਹੀ ਹੈ ਨਹੀਂ ਮੈਨੂੰ ਦੱਸ ਉਹ ਵੀ ਤਾਂ ਮੈਂ ਕਹੀ ਰਹੀ ਪਰ ਹੈ ਉਹ ਜੰਗਲੀ ਕਾਦਾ ਜਿੱਥੇ ਦਰਖਤ ਹੈ ਉਹ ਸੜਕਾਂ ਕੀ ਕਰਨੇ ਜਿੱਥੇ ਕੋਈ ਗੱਡੀ ਨਹੀਂ ਹੈ ਇੱਕ ਹੋਰ ਕੀ ਸੀ ਸ਼ਹਿਰ ਹੈ ਪਰ ਘਰ ਨਹੀਂ ਤੇ ਉਹ ਸ਼ਹਿਰ ਕਾਦਾ ਸ਼ਹਿਰ ਕਾਦੇ ਨਾਲ ਉਹ ਘਰਾਂ ਨਾਲ ਜਿੱਥੇ ਬੰਦੇ ਵਸਣਗੇ ਉੱਥੇ ਹੀ ਸ਼ਹਿਰ ਬਣੂਗਾ ਨਾ ਪਰ ਤੁਸੀਂ ਕਹਿ ਦੋ ਦੇਖੀ ਜਾਓ ਪਰ ਅੱਜ ਦੇਖੀ ਜਾਓ ਅਦਰਕ ਦਾ ਰਸ ਲਿਆਓ ਆਏ ਕਿਵੇਂ ਕਹਿਦਾ ਮੈਂ ਠੀਕ ਕਹਿ ਰਹੀ ਮੈਂ ਆਨਸਰ ਠੀਕ ਦੇ ਰਹੀ ਹਾਂ ਤੁਹਾਨੂੰ ਚਲੋ ਫਿਰ ਮੈਂ ਕਹਿ ਦਣਾ ਇਹ ਆਨਸਰ ਸਹੀ ਨਹੀਂ ਹੈਗਾ ਅੱਛਾ ਜਿਹੜਾ ਮੈਂ ਦੇ ਰਹੀ ਹਾਂ ਆਨਸਰ ਸਹੀ ਨਹੀਂਗਾ ਤੇ ਦੱਸੋ ਫਿਰ ਤੁਸੀਂ ਕਹਿ ਦੋ ਵੀ ਹਾਂ ਵੀ ਲੈ ਕੇ ਆਓ ਅਦਰਕ ਦਾ ਰਸ ਇਹ ਹੁਣੇ ਸਜ਼ਾ ਤਾਂ ਭੁਗਤਣੀ ਪੈਣੀ ਹੈ ਹਾਂਜੀ ਹਾਂ ਐ ਮੈਨੂੰ ਫਸਾ ਲਿਆ ਦੇਖੀ ਵਿਚਾਰੀ ਚਲੋ ਪਤਾ ਕੀ ਹੁਣ ਥੋੜੇ ਹਿੱਸੇ ਜਿਹੜੇ ਆਏ ਨਾ ਕਰਿਆ ਕਰ ਦੇਖ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ ਪੁੱਤ ਹਾਂ ਉਹ ਤਾਂ ਹੈਗਾ ਹੀ ਹੁਣ ਮੈਂ ਕੀ ਕਰਾਂ ਪੀਣ ਦਾ ਪੈਣਾ ਸੋ ਹਾਂਜੀ ਤੁਸੀਂ ਪਲੀਜ਼ ਆ ਚੱਕੋ ਗਲਾਸ ਨੂੰ ਇਹੋ ਜਿਹੀ ਕਿਹੜੀ ਜਗ੍ਹਾ ਹੈ ਜਿੱਥੇ ਜੰਗਲ ਹੈਗਾ ਪਰ ਉੱਥੇ ਦਰਖਤ ਨਹੀਂ ਹੈਗਾ ਸੜਕ ਹੈਗੀ ਹੈ ਪਰ ਉੱਥੇ ਗੱਡੀ ਨਹੀਂ ਕੋਈ ਹੈਗੀ ਹੈ ਨਾ ਸ਼ਹਿਰ ਹੈਗਾ ਪਰ ਉੱਥੇ ਘਰ ਨਹੀਂ ਕੋਈ ਹੈਗਾ ਇੱਕ ਤਾਂ ਸਾਡਾ ਗਲੋਬ ਹੁੰਦਾ ਇੱਕ ਸਾਡਾ ਨਕਸ਼ਾ ਹੁੰਦਾ ਹੁਣ ਨਕਸ਼ੇ ਦੇ ਉੱਪਰ ਜੰਗਲ ਦੀ ਨਾ ਹੁੰਦਾ ਆਪਾਂ ਨੂੰ ਵੀ ਆਹ ਜੰਗਲ ਇੱਥੇ ਇੰਨਾ ਕੁ ਜੰਗਲ ਆ ਗਿਆ ਉੱਥੇ ਇੱਕ ਵੀ ਦਰਖਤ ਨਹੀਂ ਦੇਖੂ ਤੁਹਾਨੂੰ ਤੂੰ ਸੜਕ ਦੀ ਦਿੰਦੀ ਵੀ ਆਹ ਸੜਕ ਇੱਧਰ ਨੂੰ ਜਾਂਦੀ ਹੈ ਸੋ ਮੰਨ ਗਈ ਜਾਇਜ਼ ਹੈ ਨਾ ਗੱਲ ਨਹੀਂ ਇਹਦਾ ਆਨਸਰ ਕੀ ਨਕਸ਼ਾ ਨਹੀਂ ਲਿਆਉਂਦਾ ਮੈਪ ਸੋ ਇਸ ਤੋਂ ਬਾਅਦ ਸਾਡਾ ਛੋਟਾ ਭਰਾ ਸੋ ਹਾਂਜੀ ਵੀਰੇ ਤੁਸੀਂ ਵੀ ਪਰਚੀ ਚੱਕੋ ਅਤੇ ਬੈਠੋ ਬਿਨਾਂ ਬੁਲਾਏ ਡਾਕਟਰ ਆਏ ਸੂਈ ਗੱਡ ਕੇ ਭੱਜ ਗਏ ਸੋ ਇਹ ਹੈਗੇ ਇੱਕ ਬੁਝਾਰਤ ਕਹਾਵਤ ਤੁਹਾਨੂੰ ਤਾਂ ਪਤਾ ਹੀ ਹੈਗਾ ਬਿਨਾਂ ਬੁਲਾਏ ਡਾਕਟਰ ਆਏ ਸੂਈ ਗੱਡ ਕੇ ਭੱਜ ਗਏ ਮੈਨੂੰ ਪਤਾ ਹੈ ਮੈਨੂੰ ਪੁੱਛ ਲੈਣਾ ਸੀ ਐ ਕਿਵੇਂ ਪੁੱਛ ਲੈਂਦੇ ਜੀ ਇਹ ਤਾਂ ਕਿਸਮਤ ਹੈ ਤੁਹਾਡੀ ਹੁਣ ਤੁਸੀਂ ਚੱਕ ਸਕਦੇ ਸੀ ਨਾ ਇਹਨੂੰ ਕਹਿੰਦੇ ਨੇ ਸੋ ਉਹ ਦੇਖਿਆ ਆਪਣੇ ਇੱਕ ਘਰੇ ਹੁੰਦਾ ਆਪਣਾ ਜਿਵੇਂ ਉਹ ਜਿਵੇਂ ਚਟਨੀ 'ਚ ਬਣਾ ਸਬਜ਼ੀ 'ਚ ਅਦਰਕ ਦੇਖਿਆ ਉਹਦਾ ਰਸ ਹਾਂਜੀ ਪੀਣਾ ਪੈ ਸਕਦਾ ਦੱਸ ਦੇ ਆਨਸਰ ਇਹਦਾ ਬਿਨਾਂ ਬੁਲਾਏ ਡਾਕਟਰ ਆਏ ਨਹੀਂ ਹੈਲਪ ਇਹਨਾਂ ਨੇ ਆਪੇ ਦੱਸਤਾ ਮੈਨੂੰ ਪਤਾ ਇਹਨੂੰ ਤਾਂ ਮੈਂ ਲੈਣ ਦਿੰਦਾ ਨਹੀਂ ਹੈਲਪ ਉਹ ਤੇਰੀ ਬਿਨਾਂ ਬੁਲਾਏ ਡਾਕਟਰ ਆਏ ਵੀ ਬਿਨਾਂ ਬੁਲਾਏ ਡਾਕਟਰ ਆ ਗਏ ਸੂਈ ਕੱਟ ਕੇ ਭੱਜ ਗਏ ਬੁਝਾਰਤ ਹੈ ਇਹ ਸੂਈ ਕੱਟ ਕੇ ਭੱਜ ਪੁਰਾਣੇ ਬਜ਼ੁਰਗ ਬੱਚਿਆਂ ਨੂੰ ਅੱਜ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਬੁਝਾਰਤ ਹੈ ਕੀ ਹਾਂਜੀ ਇਹ ਸ਼ੋਅ ਦਾ ਮਕਸਦ ਅਸਲ 'ਚ ਇਹ ਨਾ ਜੀ ਅਸੀਂ ਪੁਰਾਣੀਆਂ ਗੱਲਾਂ ਨੂੰ ਵੀ ਬੱਚਿਆਂ ਨੂੰ ਤਾਂ ਹੀ ਤਾਂ ਹੈ ਨਾ ਬੁੱਝਣਾ ਬਾਤ ਪਾਉਣ ਤੋਂ ਬਾਅਦ ਬੁੱਝਣਾ ਆਨਸਰ ਪੁੱਛ ਰਹੇ ਆ ਆਨਸਰ ਤਾਂ ਨਹੀਂ ਮੈਂ ਪਤਾ ਹੁਣ ਮੈਂ ਗਲਾਸ ਫੜਾ ਦਾਂ ਹਾਂਜੀ ਫੜਾ ਦਾਂ ਪਲੀਜ਼ ਚਲੋ ਖਿੱਚ ਕੇ ਸੋ ਤੁਹਾਨੂੰ ਇਹਦਾ ਆਨਸਰ ਵੀ ਦੱਸਾਂਗੇ ਫਿਰ ਵੀ ਬਿਨਾਂ ਬੁਲਾਏ ਡਾਕਟਰ ਆਏ ਸੂਈ ਕੱਢ ਕੇ ਭੱਜ ਗਏ ਫਰੈਂਡ ਮੇਰਾ ਅਗਲਾ ਜਿਹੜਾ ਸਵਾਲ ਹੈਗਾ ਜੀ ਮੈਮ ਤੁਹਾਡੇ ਲਈ ਹੈਗਾ ਭਾਜੀ ਲਈ ਤੁਸੀਂ ਵਰਤ ਰੱਖਦੇ ਹੁੰਦੇ ਹੋ ਜਿਹੜੇ ਵਰਤ ਦੋ ਤਿੰਨ ਆਉਂਦੇ ਹੁੰਦੇ ਨੇ ਸਪੈਸ਼ਲ ਜੇ ਵਰਤ ਕਿਉਂਕਿ ਮੈਨੂੰ ਵੈਸੇ ਐਂ ਲੱਗਦਾ ਤੁਸੀਂ ਸ਼ੂਟ ਤੇ ਜ਼ਿਆਦਾ ਰਹਿੰਦੇ ਹੋਵੋਗੇ ਤੇ ਦੇਖ ਬੇਟਾ ਪਹਿਲਾਂ ਮੈਂ ਰੱਖਦੀ ਹੁੰਦੀ ਸੀ ਚਾਹ ਹੁੰਦਾ ਸ਼ੌਕ ਵਜੋਂ ਚਾਹ ਹੁੰਦਾ ਹੈ ਨਾ ਤੇ ਫਿਰ ਉਸ ਤੋਂ ਬਾਅਦ ਸ਼ੂਟ ਤੇ ਜਦੋਂ ਹੁੰਨੇ ਆ ਤਾਂ ਫਿਰ ਉੱਥੇ ਇੰਨਾ ਪਟਕਵੰਜ ਜਾਂ ਕਰ ਨਹੀਂ ਸਕਦੇ ਹਨਾ ਮੁੜ ਕੇ ਐਂ ਕਹਦੋ ਕੰਮ ਰੈਲਾ ਜਾ ਹੋ ਗਿਆ ਮੁੜ ਕੇ ਕੀ ਬਹੁਤ ਰੈਲਾ ਜਾ ਹੋ ਗਿਆ ਕੰਮ ਬਸ ਐਂ ਹੁੰਦਾ ਜੀ ਜੇ ਘਰੇ ਆ ਤਾਂ ਰੱਖ ਲੈਂਦੇ ਨੇ ਤਾਂ ਨਾ 5-10 ਸਾਲ ਬਾਅਦ ਫਿਰ
ਕਹਿੰਦੇ ਹੁੰਦੇ ਜਿਵੇਂ ਸਮਾਨ ਤੇ ਨੀ ਲਿਖਦੇ ਐਕਸਪਾਇਰੀ ਡੇਟਾ ਜੀਆਂ ਇਧਰ ਹੀ ਰੱਖ ਕੇ ਦੋ ਕੋਈ ਗੱਲ ਨੀ ਉਹ ਕੰਮ ਹੋਣ ਲੱਗ ਜਾਂਦਾ ਕੋਈ ਨੀ ਵਰਤ ਰੱਖਣ ਦੀ ਲੋੜ ਨੀ ਠੀਕ ਹੀ ਹੈ ਸੋ ਇੱਕ ਤੁਸੀਂ ਮੈਨੂੰ ਥੋੜ੍ਹੀ ਐਡਵਾਈਸ ਦੇਣੀ ਹੈ ਜੀ ਸੋ ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਛੋਟਾ ਮੈਂ ਤਾਂ ਅਜੇ ਕਾਕੂ ਦੀ ਉਮਰ ਦਾ ਹੀ ਹਾਂ ਤੁਸੀਂ ਵਿਆਹ ਕਰਾਇਆ ਹੋਇਆ ਤੁਹਾਨੂੰ ਕਾਫੀ ਲੰਮਾ ਅਰਸਾ ਹੋ ਗਿਆ ਵਿਆਹ ਕਰਾਇਆ ਨੂੰ ਸੋ ਮੈਂ ਵਿਆਹ ਕਰਾਵਾਂ ਜਾਂ ਨਾ ਕਰਾਵਾਂ ਤੁਸੀਂ ਇਹਦੇ ਬਾਰੇ ਮੈਨੂੰ ਦੋ ਦੋ ਚੰਗੀਆਂ ਚੀਜ਼ਾਂ ਦੋ ਦੋ ਮਾੜੀਆਂ ਚੀਜ਼ਾਂ ਜ਼ਰੂਰ ਦੱਸੋ ਨਹੀਂ ਮੈਂ ਤਾਂ ਇੱਕ ਦੇ ਵਿੱਚ ਹੀ ਸਵਾਲ 'ਚ ਨਿਬੇੜੂੰਗਾ ਜੀ ਠੀਕ ਹੈ ਜੀ ਤੁਹਾਡਾ ਜਵਾਬ ਦਊਂਗਾ ਇਹਦੇ ਲਈ ਜਿਹੜਾ ਵਿਆਹ ਅੱਗੇ ਆਮ ਤੌਰ 'ਤੇ ਲੋਕ ਕਹਿੰਦੇ ਸੀ ਵੀ ਇੱਕ ਮੋਤੀਚੂਰ ਦਾ ਲੱਡੂ ਆ ਪਰ ਮੈਂ ਅੱਜ ਦੇ ਮੌਕੇ ਦੇ ਮੁਤਾਬਕ ਇਹ ਕਹਿੰਦਾ ਵੀ ਇਹ ਤਾਂ ਕੱਜ ਕੱਜ ਦੀ ਚਿੰਗਮ ਹੈ ਬੱਬਲ ਗਮ ਹੈ ਵੀ ਪਹਿਲਾਂ ਪਹਿਲਾਂ ਖਾ ਲਓਗੇ ਮਿੱਠੀ ਹੈ ਉਦੋਂ ਬਾਅਦ ਫਿੱਕੀ ਹੈ ਨਾ ਸਿੱਟਣ 'ਚ ਸਕਦੇ ਹਾਂ ਨਾ ਚੱਬ ਸਕਦੇ ਹਾਂ ਚਿਪ ਚਿਪ ਕਰੀ ਜਾਂਦੇ ਗੱਲ ਸੁਣ ਵਿਪਨ ਨਾਲ ਬੈਠੀ ਆ ਮੈਂ ਦੇਖ ਲਾ ਹਾਂਜੀ ਦੇਖੋ ਦੇਖੋ ਗੱਲਾਂ ਦੇਖ ਹੁੰਦੀਆਂ ਦੇਖੋ ਨਹੀਂ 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 ਪਰ ਮੈਂ ਵਿਪਨ ਤੈਨੂੰ ਕਹੂੰਗੀ ਵਿਆਹ ਜ਼ਰੂਰ ਕਰਾਉਣਾ ਚਾਹੀਦਾ ਬੇਟੇ ਨਹੀਂ ਮੈਂ ਤਾਂ ਕਹਿੰਦਾ ਵਿਆਹ ਜ਼ਰੂਰ ਕਰਾਏ ਤੂੰ ਹੋ ਗਈ ਦੱਸ ਕੇ ਦਾ ਆਇਆ ਨਾ ਵੀ ਉਹ ਜਦੋਂ ਤੁਸੀਂ ਆਪਾਂ ਚਿੰਗਮ ਖਾਂਦੇ ਆ ਪਹਿਲਾਂ ਮਿੱਠੀ ਆ ਨਾ ਹਾਂਜੀ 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 ਫਿਰ ਉਦੋਂ ਬਾਅਦ ਫਿਰ ਉਹ ਫਿੱਕੀ ਜਿਹੀ ਹੋ ਜਾਂਦੀ ਆ ਫਿਰ ਆਪਾਂ ਸਿੱਟਦੇ ਨਹੀਂ ਹੈਗੇ ਉਹ ਮੂੰਹ 'ਚ ਇੱਕ ਤੇ ਇੱਧਰ ਕਰ ਲੈਂਦੇ ਕਿਤੇ ਇੱਧਰ ਕਰ ਲੈਂਦੇ ਇਹਦੇ ਚਿਪ ਚਪਾਹਟ ਤਾਂ ਮੈਂ ਘਰੇ ਜਾ ਕੇ ਲਾਉਂਗੀ ਬੱਬਲ ਗਮ ਦੀ ਤੁਸੀਂ ਕਦੇ ਆ ਕੇ ਪਤਾ ਕਿ ਖਾਸਾ ਸਾਹਿਬ ਹਿਸਾਬ ਕਰਨਾ ਤੁਸੀਂ ਕਹੋਗੇ ਹੈਪੀ ਫੈਮਿਲੀ 'ਚ ਕੀ ਜਾਇਆ ਅਸੀਂ ਘਰ ਦੇ ਮਤਲਬ ਅੱਗੇ ਦੀਆਂ ਗੱਲਾਂ ਪਤਾ ਚਲੋ ਕੋਈ ਨਹੀਂ ਸੋ ਹਾਂਜੀ ਇਸ ਤੋਂ ਬਾਅਦ ਆਪਾਂ ਅਗਲੀ ਜਿਹੜੀ ਗੇਮ ਤੁਹਾਡੇ ਨਾਲ ਖੇਡਾਂਗੇ ਸੋ ਤੁਸੀਂ ਇਹ ਦੇਖ ਸਕਦੇ ਹੋ ਪਿੱਛੇ ਚੱਕਰ ਹੈਗਾ ਸੋ ਇਹਨੂੰ ਅਸੀਂ ਕਹਿੰਦੇ ਵੀ ਚੱਕਰ ਵਾਲੀ ਗੇਮ ਸੋ ਇਹਦੇ ਵਿੱਚ ਜੋ ਵੀ ਲਿਖਿਆ ਹੋਇਆ ਅਤੇ ਮੈਂ ਇਕੱਲੇ ਇਕੱਲੇ ਪਰਸਨਲੀ ਘੁਮਾਊਂਗਾ ਪਹਿਲਾਂ ਮੈਮ ਤੁਹਾਡੇ ਲਈ ਫਿਰ ਸਰ ਤੁਹਾਡੇ ਲਈ ਅਤੇ ਫਿਰ ਤੁਹਾਡੇ ਲਈ ਹੈ ਨਾ ਅਤੇ ਜਿਹਦੇ ਉੱਪਰ ਆ ਕੇ ਇਹ ਗੱਲ ਰੁਕ ਗਈ ਸੋ ਉਹਦੇ ਉੱਪਰ ਜੋ ਵੀ ਲਿਖਿਆ ਹੋਇਆ ਤੁਸੀਂ ਉਹ ਕਰਕੇ ਦਿਖਾਉਣਾ ਸੋ ਤਿਆਰ ਹੋ ਤੁਸੀਂ ਤਿਆਰ ਸੋ ਹਾਂਜੀ ਸਾਡੀ ਆਡੀਅੰਸ ਨੂੰ ਕਹੋ ਤੁਸੀਂ ਵੀ ਤਿਆਰ ਰਹੋ ਅਤੇ ਆਪਾਂ ਚੱਲਦੇ ਹਾਂ ਅੰਦਰ ਹਾਂਜੀ ਸੋ ਇਹਦੇ ਉੱਪਰ ਲਿਖਿਆ ਹੋਇਆ ਜੀ ਮੈਂ ਤੇਰਾ ਹੀਰੋ ਸੋ ਮੈਂ ਤੇਰਾ ਹੀਰੋ ਅਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਸੋ ਤੁਸੀਂ ਭੁਪਿੰਦਰ ਬਾਈ ਜੀ ਬਣੋਗੇ ਅਤੇ ਭੁਪਿੰਦਰ ਬਾਈ ਜੀ ਰੁਪਿੰਦਰ ਰੂਪੀ ਮੈਮ ਬਣਨਗੇ ਸੋ ਠੀਕ ਹੈ ਸੋ ਤੁਸੀਂ ਰੈਡੀ ਤਿਆਰ ਹੋ ਜੀ ਮੈਂ ਤਾਂ ਤਿਆਰ ਹਾਂ ਜੀ ਫੀਲ ਤਾਂ ਭਰਿਆ ਬੈਠਾ ਮੈਂ ਤਾਂ ਭਰਿਆ ਬੈਠਾ ਭਰੀ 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 ਸੌਰੀ ਮੈਂ ਤਾਂ ਭਰੀ ਬੈਠੀ ਹਾਂ ਆ ਚਾਹੀਦਾ ਆਪਾਂ ਨੂੰ ਆ ਚਾਹੀਦਾ ਸਾਰਾ ਦਿਨ ਮੈਨੂੰ ਸਮਝ ਨਹੀਂ ਆਉਂਦੀ ਜਦੋਂ ਦੇਖੋ ਰਸੋਈ 'ਚ ਬੜੇ ਰਸੋਈ 'ਚ ਬੜੇ ਅਰੇ ਇੰਨਾ ਟਾਈਮ ਲੱਗਦਾ ਹੁੰਦਾ ਹੈ ਵੀ ਬੰਦਾ ਮਿੰਟ 'ਚ ਦਾਲ ਸਬਜ਼ੀ ਬਣਾ ਕੇ ਬਾਹਰ ਆ ਜਾਏ ਜਦੋਂ ਦੇਖੋ ਰਸੋਈ ਜਦੋਂ ਦੇਖੋ ਰਸੋਈ ਆ ਦੇਖ ਲੈ ਆ ਦੇਖੀ ਡਸਟ ਡਸਟ ਅੱਜ ਡਸਟਿੰਗ ਨਹੀਂ ਕੀਤੀ ਕਿਸੇ ਨੇ ਥਾਂ ਥਾਂ 'ਤੇ ਡਸਟ ਪਈ ਹੈ ਕੀ ਕਰਦੀ ਹੁੰਦੀ ਹੈ ਸਾਰਾ ਦਿਨ ਤੂੰ ਉਹ ਗਿਆ ਵੀ ਕਿਤੇ ਕੁਛ ਮੰਗ ਲੈਂਦਾ ਕਦੇ ਕੁਛ ਮੰਗ ਲੈਂਦਾ ਮੈਂ ਤਾਂ ਉਹੀ ਬਣਾਉਂਦੀ ਰਹਿ ਜਾਂਦੀ ਹਾਂ ਪਿੰਦਰ ਇੰਨਾ ਗੁੱਸੇ ਨਾ ਹੋਇਆ ਕਰੋ ਤੁਸੀਂ ਮੇਰੇ ਨਾਲ ਕਿਤੇ ਪਿਆਰ ਨਾਲ ਗੱਲ ਕਰ ਲਿਆ ਕਰੋ ਮੇਰੀ ਗੱਲ ਸੁਣ ਜਦੋਂ ਗੀਤਾ ਆਉਂਦੀ ਹੁੰਦੀ ਹੈ ਨਾ ਉਹ ਤਾਂ ਚੰਗੀ ਤਰ੍ਹਾਂ ਖੜ ਕੇ ਕੰਮ ਕਿਉਂ ਨਹੀਂ ਕਰਾਉਂਦੀ ਹੁੰਦੀ ਤੂੰ ਗੀਤਾ ਤੋਂ ਮੁੜ ਕੇ ਚੁੜ ਕਰੀ ਜਾਊ ਗੀਤਾ ਨੇ ਐ ਨਹੀਂ ਕੀਤਾ ਗੀਤਾ ਨੇ ਐ ਨਹੀਂ ਕੀਤਾ ਉਦੋਂ ਤੇਰੀ ਜ਼ਬਾਨ ਨਹੀਂ ਖੁੱਲਦੀ ਗੀਤਾ ਮੂਹਰੇ ਉਦੋਂ ਚੰਗੀ ਦੀ ਬਣਦੀ ਕੋਈ ਗੱਲ ਨਹੀਂ ਗੀਤਾ ਆਪਾਂ ਫੇਰ ਕਰ ਲਾਂਗੇ ਉਦੋਂ ਤੂੰ ਮਿੱਠੀ ਬਣ ਜਾਂਦੀ ਹੈ ਕਿੰਦਰ ਐ ਨਾ ਗੁੱਸੇ ਹੋਇਆ ਕਰੋ ਤੁਹਾਨੂੰ ਪਤਾ ਕੰਮ ਵਾਲੀਆਂ ਮਿਲਦੀਆਂ ਨਹੀਂ ਅੱਜ ਕੱਲ੍ਹ ਇਹ ਮਸੇ ਹੀ ਮਿਲਦੀਆਂ ਨੇ ਜੇ ਉਹਨਾਂ ਨੂੰ ਗੁੱਸੇ ਹੋ ਗਏ ਉਹ ਤਾਂ ਕੰਮ ਛੱਡ ਕੇ ਚਲੀ ਜਾਊਗੀ ਆ ਅਲਮਾਰੀ ਠੀਕ ਕਰ ਲਿਆ ਕਰ ਮੈਂ ਕਰਾਂ ਨਾ ਕਰਾਂ ਤੂੰ ਕਦੇ ਅਲਮਾਰੀ ਨੂੰ ਹੱਥ ਲਾਇਆ ਸਾਲ ਤੀਜਾ ਕਿ ਦਿਨ ਕਹਿ ਦੂ ਕਿ ਮੇਰੇ ਕੋਲ ਸੂਟ ਨਹੀਂ ਮੇਰੇ ਕੋਲ ਸੂਟ ਨਹੀਂ ਆ ਢੇਰ ਲੱਗਿਆ ਪਿਆ ਕਦੇ ਇਹਨਾਂ ਨੂੰ ਠੀਕ ਵੀ ਕਰ ਲਿਆ ਕਰ ਇੱਕ ਆ ਕੁੱਤਾ ਜਾ ਇਹ ਸਾਂਭ ਲਿਆ ਜਦੋਂ ਸਾਲਾ ਪਤਾ ਹੈ ਵੀ ਸਾਡੇ ਕੋਲ ਟਾਈਮ ਨਹੀਂ ਅਸੀਂ ਇਹੋ ਜਿਹੇ ਫੀਲਡ 'ਚ ਆ ਕੁੱਤੇ ਦੀ ਕੀ ਲੋੜ ਸੀ ਜਵਾਕ ਨੂੰ ਤੂੰ ਨਹੀਂ ਸਮਝਾਉਂਦੀ ਮਗਰ ਲਾ ਲੈਂਦੀ ਹੈ ਮਗਰ ਲੱਗ ਜਾਂਦੀ ਹੈ ਤੂੰ ਜਵਾਕ ਦੇ ਚੱਲ ਹੁਣ ਚੁੱਪ ਵੀ ਕਰ ਜੋ ਕਿਆ ਬਾਤ ਹੈ ਜ਼ੋਰਦਾਰ ਤਾੜੀਆਂ ਸੋ ਵਾ ਕਮਾਲ ਐਕਟਿੰਗ ਸੋ ਪਤਾ ਲੱਗ ਗਿਆ ਤੁਸੀਂ ਘਰੇ ਕਿਵੇਂ ਇੱਕ ਦੂਜੇ ਨਾਲ ਹਨਾ ਟਾਈਮ ਸਪੈਂਡ ਕਰ ਇਹੀ ਸਾਡਾ ਪਿਆਰ ਹੈ ਨਹੀਂ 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 ਪਿਆਰ ਥੋੜਾ ਬਹੁਤ ਵਧੀਆ ਸੀ ਸੋ ਹਾਂਜੀ ਭਾਜੀ ਹੁਣ ਤੁਹਾਡੇ ਲਈ ਮੈਂ ਉਹ ਚੱਕਰ ਘੁਮਾ ਕੇ ਆਊਂਗਾ ਸੋ ਤੁਹਾਡੇ ਲਈ ਦੇਖੋ ਆਉਂਦਾ ਕੀ ਹੈ ਦਿਲ ਖੋਲ ਕੇ ਬੋਲ ਦਿਲ ਖੋਲ ਕੇ ਬੋਲ ਸੋ ਇਹਦੇ ਵਿੱਚ ਹੈਗਾ ਭਾਜੀ ਵੀ ਦਿਲ ਖੋਲ ਕੇ ਬੋਲ ਤੁਸੀਂ ਮੈਮ ਨੂੰ ਪਿਆਰੇ ਪਿਆਰੇ ਮਤਲਬ ਰੋਮਾਂਟਿਕ ਸ਼ਬਦ ਬੋਲਣੇ ਨੇ ਅਤੇ ਪਰ ਉਹਦਾ ਫੀਲ ਹੋਣਾ ਚਾਹੀਦਾ ਹਿੰਦੀ 'ਚ ਮੈਂ ਕਾਫੀ ਦਿਨੋਂ ਸੇ ਆਪਸੇ ਕੋਈ ਬਾਤ ਕਰਨਾ ਚਾਹਤਾ ਥਾ ਮੁਝਸੇ ਬਾਤ ਕਰਨਾ ਚਾਹਤੇ ਥੇ ਜੀ ਕਿਆ ਬਾਤ ਕਰਨਾ ਚਾਹਤੇ ਥੇ ਬਸ ਇਹ ਤਾਂ ਹਿੰਮਤ ਨਹੀਂ ਪੜ ਰਹੀ ਮੇਰੇ ਮੈਂ ਮੈਂ ਕਿਆ ਕੈਸੇ ਬੋਲੂੰ ਆਪਕੋ ਮੈਂ ਸੋਚ ਰਿਹਾ ਥਾ ਵੀ ਕਿਆ ਸੋਚ ਰਹੇ ਥੇ ਵੀ ਮੈਂ ਆਪਸੇ ਬਾਤ ਕਰੂੰ ਤਾਂ ਫਿਰ ਕਰੋ ਨਾ ਮੈਂ ਆਪਕੋ ਪਤਾ ਨਹੀਂ ਮੇਰਾ आपको बात जब भी आपको मैं कुछ कहने की कोशिश करता हूँ तो मेरा सांस फूल जाता है क्यों फिर कोई दवाई वगैरह लो ना उसमें दवा की जरूरत नहीं है दवा की जरूरत है दवा की यस अच्छा। मेरे लिए दवा करें कि मैं आपको वो लफ्ज बोल दूँ आपको अच्छा, वो तो फिर वो दवा मैं किसके पास करूँ तो मेरे पास ही कर दो आपके पास यस क्या कैसी दवा आप मेरे को बोलो ना भी आप बोल दो फिर मैं तो कब से कह रही हूँ आप बोल दो आप गुस्सा तो नहीं करेंगे
नहीं नहीं, मैं आपको गुस्सा करने वाली लगती हूँ? नहीं लगते नहीं, नहीं, लेकिन कई बार आप जैसे जो इंसान होते हैं ना, सीरियस मैटर वाले, वो अगर गुस्सा करके तो सारी जिंदगी गुस्सा कर देंगे, हो सकता है फिर बात ही नहीं। अच्छा नहीं, आपको कैसे पता चला कि मैं वो सीरियस मैटर वाली हूँ? तभी तो आपसे कुछ कहने वाला था मैं, सोचता हूँ आपके साथ में, मैं चाहता हूँ कि नहीं, आप देखो मेरी बात सुनो, आप इधर ज्यादा जोर लगा रहे हो, ऐसे ऐसे बोल रहे हैं, मेरे को टेंशन बढ़ रही है, आप सारी एनर्जी इधर से मतलब बाहर फेंक रहे हो। मैं बाहर एनर्जी नहीं फेंक रहा, मैं एक्साइटेड हो रहा हूँ मैं आपको कहने के लिए, मैं एक आपसे बात कहना चाहता हूँ। हाँ फिर कहो ना। आप मेरे को बहुत अच्छे लगते हो। थैंक यू। मैं आपको दिल से प्यार करता हूँ। चलो फिर मैं चाहता हूँ कि मेरी जो अगली जिंदगी हो मैं आपके साथ निभाऊँ। नहीं तो फिर मैं ये सोच के बताऊंगी आपको। यही तो मैं सोच रहा था भी, आप इतना सोचने के बाद मेरे को जवाब देंगे तो, लेकिन मैं, मेरे पास इतना वक्त नहीं है, मेरे, मैं चाहता कि मेरे को इमीडिएटली आप मेरे को जवाब। क्यों नहीं, क्या हुआ आपको, कोई प्रॉब्लम है? नहीं प्रॉब्लम नहीं है, मैं चाहता हूँ मेरे को जो मैंने बोल दिया मेरे को उसका रिस्पॉन्स जल्दी से मिल जाए। कल बता दूंगी आपको। आप इसी जगह मिलेंगे ना? देख लेंगे। देखो टाइम बता सकते हैं, मैं उतने बजे आ जाऊंगा मैं। नहीं फिर ये टाइम अभी नहीं बता सकती मैं। मेरे को आप बता नहीं रहे कितने बजे आएंगे आप। मैं आपको फोन कर दूंगी, आपका नंबर ले लेती हूँ। आए सच्ची? हाँ ठीक है। थैंक यू वेरी मच, लव यू, लव यू। मैं चलती हूँ। बहुत बढ़िया तरीके ना, सो हिंदी जी भी तुसी बड़े है ना मास्टर, तुसी कह सकते हो फिर रोमांटिक सीन कर सकते होगे। तो बड़ा माहौल जा बनता सी, ऐ लग रहा सी भी, ऐ लग रहा सी चली जान तो खासा टाइम चली जान। सो बड़ा आनंदमयी माहौल रहा जी। तो इस तो बाद साढ़े छोटू, साढ़े छोटे भरा ये हूँ जो अपना चक्कर है घूमेगा। सो देखते हैं फिर की आता है। ठीक है तैयार हो? चक्कर चक्कर ना पा दियो। हैं जी चक्कर चक्कर ना पा दियो कोई। सो नहीं चक्कर चक्कर नहीं। सो देखते हैं साड़ी ऑडियंस कौन है, तुम भी जुड़े रहो जी। सो आप देखते हैं की आता है। सो येलो येलो टी शर्ट करके थोड़ा जहा अट्रैक्ट हो गया। ठीक है सो जीप फट के कुछ गल्ला नहीं है, कुछ सवाल हो गए जो कुछ गाने हो गए, सो वो आप करने। ठीक है तैयार हो? सो तुम कुछ भी बोलना है, जी फट के बोलना है, तो तुम दसना भी उन्हें कहा की है। ठीक है मम्मा शैडो ने डी वार्मिंग दी गोली खा ली। मम्मा शैडो ने डी वार्मिंग दी गोली खा ली। क्या बात है, ए ओही डॉगी दी गल चल रही है जिहड़ी तुसी गल कर रहे सी ना। ओही यार रख तां क्या करे, डॉगी है ओना शैडो है। शैडो क्या बात है, क्या बात। सो ए थोड़ा जेड़ा टास्क है कंप्लीट हो गया जी, बहुत सोहना, मुबारकां तुहानूं। थैंक यू। तुसी बड़े सेफली तरीके नाल इस नूं अगे लैके गए। सो हां जी इस तों बाद जेड़ा मेरा सवाल आउंदा है वह आउंदा जी थोड़े लई। सो जदों थोड़ा विआह हो गया सी ते विआह तों बाद हनीमून ते किते गए सी, जदों जांदे ही हुंदे बारे मैं दस्सां जी। पहला सवाल इधर मेरा है ना। हां लेके गए होने गल सुन काका, गिफ्ट ता लेके नहीं दित्ता मेनू है, हनीमून ते किथे लेके जाना सी? कहीं लेके जदों साडा विआह होया ना। हां जी सानू विआह कराउन लई सिर्फ 2 दिनां दीआं छुट्टियां मिलियां सी डिपार्टमेंट तों। अच्छा जी अंदरेटे तों आए सी आपां जाना? हां नहीं नहीं आए सी अंदरेटे तों। अच्छा जी डिपार्टमेंट वल्लों, थिएटर एंड टेलीविजन डिपार्टमेंट वल्लों। ਉੱਥੋਂ ਅਸੀਂ ਆਏ ਸਿਰਫ ਸਾਨੂੰ 2 ਦਿਨ ਦਿੱਤੇ ਕਿਉਂਕਿ ਪੂਰਨ ਭਗਤ ਦੇ ਸ਼ੋਅ ਚੱਲ ਰਹੇ ਸੀਗੇ ਅਤੇ ਅਸੀਂ ਵਿਆਹ ਕਰਾਇਆ। ਵਿਆਹ ਤੋਂ ਅਗਲੇ ਦਿਨ ਹੀ ਅਸੀਂ ਯੂਨੀਵਰਸਿਟੀ ਸੀਗੇ ਅਤੇ ਉੱਥੇ ਪਲੇ ਸੀ ਪੂਰਨ ਭਗਤ, ਜਿਹਦੇ ਵਿੱਚ ਮੈਂ ਬਣੀ ਹੋਈ ਸੀ ਇੱਛਰਾਂ ਅਤੇ ਭੁਪਿੰਦਰ ਬਣੇ ਹੋਏ ਸੀ ਪੂਰਨ। ਕਿਆ ਬਾਤ ਹੈ, ਠੀਕ ਹੈ ਮੇਰੇ ਬੇਟੇ। ਅੱਛਾ ਐਡੀ ਐਡੀ ਮੇਰੇ ਮਹਿੰਦੀ ਲੱਗੀ ਹੋਈ ਸੀ। ਅੱਛਾ ਜੀ ਅਤੇ ਫਿਰ ਉੱਦਾਂ ਹੀ ਅਸੀਂ ਪਲੇ ਕੀਤਾ। ਮਤਲਬ ਹਨੀਮੂਨ ਇੱਕ ਤਰ੍ਹਾਂ ਦਾ ਹਨੀਮੂਨ ਤੁਹਾਡਾ ਉੱਥੇ? ਹਾਂ ਇੱਕ ਤਰ੍ਹਾਂ ਦਾ ਬਸ ਉਹੀ ਹਨੀਮੂਨ ਸੀ ਸਾਡਾ। ਵਿਆਹ ਤੋਂ 2 ਦਿਨਾਂ ਬਾਅਦ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰਿਪੈਟਰੀ ਦੇ ਵਿੱਚ ਹੁੰਦੇ ਸੀ ਉਦੋਂ ਐਜ਼ ਏ ਆਰਟਿਸਟ ਤੇ ਸਾਡੇ ਸ਼ੋਅ ਚੱਲ ਰਹੇ ਹੁੰਦੇ ਸੀਗੇ। ਉਦੋਂ ਪਹਿਲਾਂ ਅੰਦਰੇਟੇ ਸ਼ੋਅ ਕਰਕੇ ਆਏ ਸੀ, ਆ ਕੇ ਵਿਆਹ ਕਰਾਇਆ। ਵਿਆਹ ਤੋਂ ਬਾਅਦ 2 ਦਿਨਾਂ ਬਾਅਦ ਅਸੀਂ ਯੂਨੀਵਰਸਿਟੀ ਆਏ, ਆ ਕੇ ਸਾਡਾ ਸ਼ੋਅ ਸੀਗਾ। ਉਦੋਂ ਬਾਅਦ ਕੰਟੀਨਿਊ ਸ਼ੋਅ ਸੀਗੇ ਸਾਡੇ, ਜਿਹਦੇ ਵਿੱਚ ਮੈਂ ਪੂਰਨ ਦਾ ਰੋਲ ਕਰਦਾ ਹੁੰਦਾ ਸੀ ਤੇ ਇਹ ਇੱਛਰਾਂ ਦਾ, ਮੇਰੀ ਮਾਂ ਦਾ, ਬਿੰਨੂ ਢਿੱਲੋਂ ਸਲਵਾਨ ਦਾ, ਸਾਡੇ ਨਾਲ ਦੇ ਸਾਥੀ ਬਿੰਨੂ ਰਾਣਾ ਸਾਰੇ ਸਾਡੇ ਇਕੱਠੇ ਹੁੰਦੇ ਸੀ। ਤੇ ਲਾਸਟ ਜਦੋਂ ਇੰਟਰੋਡਕਸ਼ਨ ਕਰਾਉਂਦੇ ਹੁੰਦੇ ਸੀਗੇ ਵੀ ਇਹ ਹਸਬੈਂਡ ਵਾਈਫ ਨੇ ਤੇ ਲੋਕਾਂ ਨੇ ਹੱਸਣਾ ਵੀ ਤਾਂ ਤਾੜੀਆਂ ਹੀ ਮਾਰਨੀਆਂ, ਬਹੁਤ ਤਾੜੀਆਂ ਮਾਰਨੀਆਂ ਤੇ ਹੱਸਣਾ ਵੀ ਬਹੁਤ। ਤੇ ਰੋਲ ਕਾਹਦਾ ਕਰਦੇ ਨੇ ਮਤਲਬ? ਮਾਂ ਦਾ, ਮਾਂ ਇਹ ਮਾਂ ਇਹ ਪੁੱਤ ਹੈ ਪਰ ਇਹ ਹਸਬੈਂਡ ਵਾਈਫ ਨੇ। ਕੀ ਬਾਤ ਹੈ, ਕੀ ਬਾਤ ਹੈ। ਤੇ ਆਪਾਂ ਇਸ ਤੋਂ ਬਾਅਦ ਜਿਹੜੀ ਆਪਣੀ ਅਗਲੀ ਗੇਮ ਹੈ, ਸੋ ਅਗਲੀ ਗੇਮ ਆਪਣੀ ਹੈਗੀ ਹੈ ਜੈਸ ਔਰ ਨੋ। ਮਤਲਬ ਇੱਕ ਤੁਹਾਨੂੰ ਬੋਰਡ ਮਿਲਣਗੇ, ਉਹਦੇ ਬੋਰਡ ਦੇ ਉੱਪਰ ਲਿਖਿਆ ਹੋਊਗਾ ਹਾਂ ਜਾਂ ਨਾ। ਸੋ ਤੁਹਾਡੇ ਕੋਲ ਉਹ ਹੋਣਗੇ ਤੇ ਮੈਂ ਕੁਛ ਕੁ ਸਵਾਲ ਪੁੱਛੂੰਗਾ, ਸੋਨੇ ਬਸ ਉਹਦਾ ਹਾਂ ਜਾਂ ਨਾ ਦੱਸਣਾ ਵੀ, ਜੇ ਮੈਂ ਸਵਾਲ ਪੁੱਛੂੰਗਾ ਵੀ ਇਹ ਹਾਂ ਹੈ ਤੁਹਾਡੇ ਵੱਲੋਂ ਜਾਂ ਨਾ ਹੈ। ਠੀਕ ਹੈ, ਤੁਸੀਂ ਤਿਆਰ ਹੋ? ਯੈਸ। ਸੋ ਹਾਂਜੀ ਤੁਸੀਂ ਵੀ ਤਿਆਰ ਹੋ ਜਾਓ। ਸੋ ਹਾਂਜੀ ਤੁਸੀਂ ਆ ਬੋਰਡ ਇੱਕ ਕਾਕੇ ਨੂੰ ਦੇ ਦਿਓ।
ਸੋ ਹਾਂਜੀ ਬੋਰਡ ਤੁਹਾਡੇ ਕੋਲ ਆ ਗਏ ਨੇ ਤੇ ਮੈਂ ਸਵਾਲ ਜਿਹੜਾ ਪੁੱਛੂਗਾ ਉਹ ਤੁਹਾਡੇ ਤਿੰਨਾਂ ਲਈ ਹੋਊਗਾ ਠੀਕ ਹੈ ਸੋ ਸਭ ਤੋਂ ਪਹਿਲਾਂ ਜਿਹੜਾ ਮੇਰਾ ਸਵਾਲ ਹੈਗਾ ਉਹ ਇਹ ਕਿ ਇੱਕ ਦੂਜੇ ਦਾ ਕਦੇ ਫੋਨ ਚੈੱਕ ਕੀਤਾ ਹੋਵੇ ਉਸ ਤਾਂ ਕੰਮ ਇਹ ਨਹੀਂ ਬੈਠਦਾ ਤੁਸੀਂ ਕਦੇ ਕੀਤਾ ਨਹੀਂ ਮੈਂ ਨਹੀਂ ਕੀਤਾ ਤੁਸੀਂ ਕਿਸ ਦਾ ਫੋਨ ਚੈੱਕ ਕੀਤਾ ਜੀ ਤੇ ਕਿਉਂ ਕੀਤਾ ਤੇ ਮਤਲਬ ਕੀ ਨਿਕਲ ਕੇ ਆਇਆ ਸੀ ਫਿਰ ਕੋਈ ਗੱਲਬਾਤ ਇਹੋ ਜੀ ਚੈੱਕ ਨਹੀਂ ਕੀਤਾ ਮੈਂ ਜਸਟ ਕਈ ਵਾਰ ਇਹਨਾਂ ਨੂੰ ਟਾਈਮ ਨਹੀਂ ਲੱਗਦਾ ਰੁਪਿੰਦਰ ਉਹਨਾਂ ਨੂੰ ਫੋਨ ਦਾ ਉਹਦੇ ਵਿੱਚ ਉਹ ਹੈਂਗ ਹੋਣ ਲੱਗ ਜਾਂਦਾ ਤੇ ਫਾਲਤੂ ਡਾਟਾ ਕਾਪੀ ਕਰਨਾ ਹਾਂ ਡਾਟਾ ਕਾਪੀ ਨਹੀਂ ਕਰਨਾ ਮੈਂ ਫਾਲਤੂ ਚੀਜ਼ਾਂ ਡਿਲੀਟ ਕਰਨੀ ਆ ਮਤਲਬ ਉਸ ਟਾਈਪ ਦੇ ਲਈ ਮੈਂ ਫੋਨ ਚੈੱਕ ਕੀਤਾ ਅਦਰਵਾਈਜ਼ ਉਦਾਂ ਨਹੀਂ ਕੋਈ ਨਹੀਂ ਜਿਵੇਂ ਕਈ ਵਾਰ ਕਾਕੂ ਗੇਮ ਗੂਮ ਖੇਡਦਾ ਹੁੰਦਾ ਵੀ ਆਪਾਂ ਉਹ ਦੇਖ ਲੈਂਦੇ ਵੀ ਗੇਮਾਂ ਕਿਹੜੀ ਕਿਹੜੀ ਗੇਮ ਕਿਹੜੀ ਆ ਸਾਰਾ ਹਾਂ ਪਹਿਲਾਂ ਖੇਡਦਾ ਸੀ ਹੁਣ ਇਹਦੇ ਕੋਲ ਆਪਣਾ ਫੋਨ ਹੈਗਾ ਤੇ ਹੁਣ ਉਹ ਟੈਨਸ਼ਨ ਹੈ ਕਿ ਪਹਿਲਾਂ ਗੇਮਸ ਫਾਲਤੂ ਦੀਆਂ ਡਿਲੀਟ ਕਰਨੀਆਂ ਫਾਲਤੂ ਦੇ ਫੋਟੋਗ੍ਰਾਫ ਪਰ ਇਹ ਵੀ ਤਾਂ ਦੇਖਣਾ ਹੁੰਦਾ ਬੱਚਾ ਕੁਝ ਗਲਤ ਤਾਂ ਨਹੀਂ ਦੇਖ ਰਿਹਾ ਜਾਂ ਕਦੇ ਕਦੇ ਪਰ ਮੈਂ ਨਹੀਂ ਪਰ ਤੁਸੀਂ ਬਾਹਰ ਰਹਿੰਦੇ ਹਾਂ ਹਾਂ ਇਹਦਾ ਪਤਾ ਹੈ ਸਾਨੂੰ ਨਹੀਂ ਨਹੀਂ ਆਪਣੇ ਨਾਲ ਹੀ ਬੱਚੇ ਦਾ ਪਤਾ ਤੇ ਤੁਸੀਂ ਹਾਂ ਕਿਹਾ ਜੀ ਜਦੋਂ ਮੇਰੇ ਕੋਲ ਫੋਨ ਨਹੀਂ ਹੁੰਦਾ ਸੀਗਾ ਹੁਣ ਜਦੋਂ ਆ ਜਾਂਦਾ ਕਦੇ ਕਦੇ ਮੰਮਾ ਦਾ ਫੋਨ ਵੈਸੇ ਚੱਕ ਕੇ ਦੇਖ ਲੈ ਵੈਸੇ ਦੇਖ ਲਓ ਵੀ ਡੀਪੀ ਕਿਹਦੀ ਲੱਗੀ ਸੋ ਵਧੀਆ ਗੱਲ ਹੈ ਜੀ ਤੇ ਇਹਦੋਂ ਮੇਰਾ ਜਿਹੜਾ ਅਗਲਾ ਸਵਾਲ ਹੈਗਾ ਉਹ ਹੈਗਾ ਇਹ ਕਦੇ ਚੋਰੀ ਕੀਤੀ ਹੋਵੇ ਛੋਟੇ ਤੋਂ ਲੈ ਕੇ ਜਦ ਤੱਕ ਹੁਣ ਆ ਗਏ ਸੀ ਹੁਣ ਤੱਕ ਕਦੇ ਵੀ ਹਾਂਜੀ ਤੁਸੀਂ ਕਦੋਂ ਛੋਟੇ ਹੁੰਦੇ ਜਾਂ ਵੱਡੇ ਹੁੰਦੇ ਕਦੋਂ ਕੀ ਕੀਤਾ ਸੀ ਨਹੀਂ ਮੈਂ ਬਹੁਤ ਛੋਟੀ ਸੀ ਉਦੋਂ ਅੱਛਾ ਜੀ ਤੇ ਅਸੀਂ ਪੰਜ ਭੈਣ ਭਰਾ ਹੈ ਨਾ ਤਿੰਨ ਭੈਣਾਂ ਦੋ ਭਰਾ ਤੇ ਉਦੋਂ ਜ਼ਮਾਨੇ ਇਹੋ ਜਿਹੇ ਹੁੰਦੇ ਸੀ ਚੀਜ਼ ਜਾਨੀ ਟੱਬਰ ਦਾ ਕੰਮ ਹੈ ਚੀਜ਼ 1 ਕਿਲੋ 2 ਕਿਲੋ ਆਉਣੀ ਹੈ ਨਾ ਅਤੇ ਉਹ ਮਿੰਟਾਂ ਸਕਿੰਟਾਂ 'ਚ ਵੰਡੀ ਜਾਣੀ ਖਾਧੀ ਜਾਣੀ ਇੱਕ ਵਾਰੀ ਕੀ ਹੋਇਆ ਮੇਰੇ ਪਾਪਾ ਜੀ ਲਿਆਏ ਮੁਰੱਬਾ ਔਲਿਆਂ ਦਾ ਹੈ ਨਾ ਅਤੇ ਵੀ ਉਹ ਬੜਾ ਸਵਾਦ ਸੀਗਾ ਅਤੇ ਹੁਣ ਉਹ ਕਿੰਨੇ ਕੁ ਵਿੱਚ ਪੀਸ ਹੁੰਦੇ 10-12 ਇੰਨੇ ਕੁ ਹੈ ਨਾ ਅਤੇ ਇੱਕ ਵਾਰੀ ਤਾਂ ਸਾਡੀ ਮਾਂ ਨੇ ਸਾਨੂੰ ਥੋੜ੍ਹਾ ਥੋੜ੍ਹਾ ਦੇਤਾ ਸਾਰਿਆਂ ਨੂੰ ਰਾਤ ਨੂੰ ਸਾਰੇ ਸੌਂ ਗਏ ਮੇਰਾ ਜੀ ਕਰੇ ਮੈਂ ਹੋਰ ਖਾਵਾਂ ਹੈ ਨਾ ਮੇਰਾ ਜੀ ਕਰੇ ਮੈਂ ਹੋਰ ਖਾਵਾਂ ਅਤੇ ਸੌਣ 'ਚ ਹੀ ਨਾ ਹੁਣ ਇੱਕੋ ਕਮਰੇ 'ਚ ਸਾਰੇ ਸੌਂਦੇ ਹੁੰਦੇ ਹੈ ਨਾ ਮੈਂ ਦੇਖਿਆ ਮੈਂ ਤਾਂ ਵੱਡੀ ਭੈਣ ਇਕੱਠੀਆਂ ਸੌਂਦੀਆਂ ਸੀ ਅਤੇ ਮੰਮੀ ਨਾਲ ਛੋਟੀ ਭੈਣ ਸੌ ਜਾਂਦੀ ਸੀ ਦੋਨੇ ਭਰਾ ਸੌ ਜਾਂਦੇ ਸੀ ਐਂ ਲਾਈਨ ਵਾਰ ਮੰਜੇ ਐਂ ਸਰਦੀਆਂ ਦੇ ਦਿਨ ਸੀ ਕਮਰੇ 'ਚ ਐਂ ਡਾਹੇ ਹੋਏ ਸੀ ਮੰਜੇ ਸਾਰਿਆਂ ਦੇ ਹੈ ਨਾ ਅਤੇ ਮੈਂ ਦੇਖਿਆ ਵੀ ਸਾਰੇ ਸੌਂ ਗਏ ਹੁਣ ਮੈਂ ਹੌਲੀ ਕਿਤੇ ਨੇ ਉੱਠੀ ਹੌਲੀ ਕਿਤੇ ਨੇ ਉੱਠੀ ਪਹਿਲਾਂ ਜਾਲੀਆਂ ਜਿਹੀਆਂ ਹੁੰਦੀਆਂ ਸੀ ਨਾ ਘਰਾਂ 'ਚ ਉਹ ਡੋਲੀਆਂ ਜਿਹੀਆਂ ਕਹਿ ਦਿੰਦੇ ਹੌਲੀ ਕਿਤੇ ਨੇ ਉਹਦਾ ਬਾਰ ਖੋਲ੍ਹਿਆ ਮਸਾਂ ਉਹ ਪੀਪੀ ਜੀ ਦਾ ਢੱਕਣ ਤਾਹਾਂ ਨੂੰ ਕੀਤਾ ਉਹ ਪੀਪੀਆਂ ਜਿਹੀਆਂ ਹੁੰਦੀਆਂ ਸੀ ਉਦੋਂ ਹੈ ਨਾ ਨਾਲੇ ਇਹਦੇ ਵਿੱਚ ਹੱਥ ਪਾਇਆ ਹੀ ਸੀ ਮੈਂ ਆਏ ਦੋ ਉਂਗਲਾਂ ਹੀ ਗਈਆਂ ਸੀ ਕਿਉਂਕਿ ਉਹ ਥੋੜ੍ਹਾ ਜਿਹਾ ਢੱਕਣ ਆਏ ਜਿਹਾ ਹੋਇਆ ਸੀ ਦੋ ਉਂਗਲਾਂ ਵਿੱਚ ਪਾਈਆਂ ਸੀ ਜਦੋਂ ਮੈਂ ਅੱਖਾਂ ਦੇਖਾਂ ਕੋਈ ਦੇਖਦਾ ਤਾਂ ਨਹੀਂ ਵੱਡੀ ਭੈਣ ਨੇ ਚਾਦਰ ਉੱਤੇ ਲਈ ਉਹਦੀ ਇੱਕ ਅੱਖ ਐਂ ਝੱਕੀ ਜਾਵੇ ਮੇਰੇ ਵੱਲ ਔਰ ਉਹਦੀ ਅੱਖ ਜਦੋਂ ਵੀ ਅੱਜ ਮੈਨੂੰ ਯਾਦ ਆ ਜਾਂਦੀ ਹੈ ਨਾ ਮੈਨੂੰ ਐਂ ਲੱਗਦਾ ਜਿਵੇਂ ਮਿਜ਼ਾਈਲ ਦਾਗੀ ਪਈ ਹੋਵੇ ਮੇਰੇ ਵੱਲ ਮੈਂ ਨਾ ਨਾਲ ਦੀ ਨਾਲ ਕੱਢ ਕੇ ਆਉਂਗਾ ਹਾਏ ਉਹ ਕਹਿੰਦੀ ਕੀ ਕਰਦੀ ਸੀ ਮੈਂ ਕਿਹਾ ਪਤਾ ਨਹੀਂ ਇੱਥੇ ਮੇਰਾ ਕੀ ਪਿਆ ਸੀ ਪਤਾ ਨਹੀਂ ਇੱਥੇ ਕਹਿੰਦੀ ਮੈਨੂੰ ਦੱਸੂ ਸਵੇਰੇ ਦੱਸੂ ਮੰਮੀ ਨੂੰ ਮੈਂ ਸਵੇਰੇ ਦੱਸੂ ਮੈਂ ਕਿਹਾ ਨਹੀਂ ਮੈਂ ਤਾਂ ਪਤਾ ਨਹੀਂ ਇੱਥੇ ਕੀ ਪਿਆ ਸੀ ਕੁਛ ਲੱਭ ਨਹੀਂ ਸੀ ਮੇਰੇ ਹਿੱਸੇ ਕੋਈ ਚੀਜ਼ ਆਈ ਸੀ ਉਹ ਇੱਥੇ ਪਈ ਹੈ ਔਰ ਉਹ ਹੁਣ ਵੀ ਅਸੀਂ ਜਦੋਂ ਇਕੱਠੇ ਹੁੰਦੇ ਹਾਂ ਗੱਲ ਯਾਦ ਕਰੀਦੀ ਆ ਨਾ ਅਸੀਂ ਬਹੁਤ ਹੱਸਦੇ ਹਾਂ ਵਿਪਨ ਸੱਚੀ ਕੀ ਬਾਤ ਹੈ ਕੀ ਬਾਤ ਹੀ ਸੀ ਜਦ ਛੋਟੇ ਹੁੰਦੇ ਸੀ ਹੈਨਾ ਸੋ ਇਸ ਕਰਕੇ ਆਪਾਂ ਇਹ ਸਵਾਲ ਤੋਂ ਲੈਣਾ ਵੀ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਦੇਖੋ ਤਾਂ ਹੁਣ ਚੀਜ਼ਾਂ ਰੁਲਦੀਆਂ ਐ ਫ੍ਰਿਜ ਖਾਲੀ ਕਰਦੇ ਕੋਈ ਖਾਂਦਾ ਨਹੀਂ ਉਦੋਂ ਕੋਈ ਵੀ ਚੀਜ਼ ਆਉਣੀ ਉਹ ਜ਼ਮਾਨੇ ਬਹੁਤ ਚੰਗੇ ਸੀ ਕੋਈ ਚੀਜ਼ ਆਉਣੀ ਵੰਡੀ ਜੀ ਆਉਣੀ ਔਰ ਇੰਨੀ ਸਵਾਦ ਲੱਗਣੀ ਮੈਂ ਦੱਸ ਹੀ ਨਹੀਂ ਸਕਦੀ ਤੇ ਇਸ ਤੋਂ ਬਾਅਦ ਜਿਹੜੇ ਆਪਣੇ ਇੱਕ ਦੋ ਸਵਾਲ ਤੁਹਾਨੂੰ ਹੋਰ ਪੁੱਛਣੇ ਨੇ ਤੇ ਉਸ ਤੋਂ ਬਾਅਦ ਸਾਡੇ ਇੱਕ ਗੇਮ ਰਹਿ ਜਾਣੀ ਹੈ ਲਾਸਟ ਗੇਮ ਸੋ ਉਹ ਬੜੀ ਇੰਟਰਸਟਿੰਗ ਗੇਮ ਹੈ ਸੋ ਉਹ ਵੀ ਆਪਾਂ ਤੁਹਾਡੇ ਨਾਲ ਆਪਣਾ ਖੇਡਾਂਗੇ ਸੋ ਮੇਰਾ ਜਿਹੜਾ ਸਵਾਲ ਹੈ ਉਹ ਤੁਹਾਡੇ ਦੋਨਾਂ ਲਈ ਹੈ ਤੇ ਇਹ ਦੱਸੋ ਤੁਸੀਂ ਤੁਹਾਡੀ ਜਿਹੜਾ ਵਿਆਹ ਹੋਇਆ ਸੀ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ ਲਵ ਮੈਰਿਜ ਸੀ ਲਵ ਮੈਰਿਜ ਉਹਨਾਂ ਟਾਈਮ 'ਚ ਵੀ ਚੱਲਦਾ ਸੀ ਉਹਨਾਂ ਟਾਈਮ ਵੱਡੂ ਮੈਨੂੰ ਉਹਨਾਂ ਟਾਈਮ 'ਚ ਮਤਲਬ ਜਿਹੜੇ ਟਾਈਮ ਮਤਲਬ ਮੈਨੂੰ ਐਂ ਲੱਗਦਾ ਉਦੋਂ ਵੀ ਇਹੋ ਜਿਹੇ ਸੀ ਅੱਜ ਵੀ ਉਹੋ ਜਿਹੇ ਐਵੇਂ ਮਤਲਬ ਇੰਨਾ ਟਾਈਮ ਪੁਰਾਣਾ ਵੀ ਲਵ ਚੱਲਣ ਲੱਗ ਗਿਆ ਸੀ ਪੁਰਾਣਾ ਕਿੰਨਾ ਕੁ ਸਮਝਦੇ ਤੁਸੀਂ ਕਿੰਨੇ ਹੋ ਗਏ 15-20 ਸਾਲ ਤੁਸੀਂ ਕਿੰਨੇ ਕੁ ਸਮਝਦੇ 15-20 ਸਾਲ ਹੋ ਗਏ ਚਾਹੇ ਵੱਧ ਵੀ ਹੋ ਜਾਣਾ ਤੇ ਦੇਖੋ ਜੀ ਜ਼ਿੰਦਗੀ 'ਚ ਪਿਆਰ ਮੁਹੱਬਤ ਜਿਹੜੀ ਹੈ ਬਹੁਤ ਸਾਲਾਂ ਤੋਂ ਬਣੀ ਆਈ ਹੈ ਇਹ ਐਂ ਚੱਲਦੀ ਆ ਰਹੀ ਹੈ ਅਤੇ ਹਮੇਸ਼ਾ ਹੀ ਰਹਿਣੀ ਹੈ ਇਹ ਅਤੇ ਮੈਂ ਚਾਹੁੰਦਾ ਹੁੰਦਾ ਬੱਚਿਆਂ 'ਚ ਪਰਿਵਾਰਾਂ 'ਚ ਸਾਰਿਆਂ 'ਚ ਐਂ ਬਣੀ ਰਹੇ ਅਤੇ ਮੈਨੂੰ ਇਹ ਦੱਸੋ ਪਹਿਲਾਂ ਅਤੇ ਮਤਲਬ ਹੁੰਗਾਰਾ ਪਹਿਲਾਂ ਕਿੱਧਰੋਂ ਆਇਆ ਸੀਗਾ ਲਵ ਮੈਰਿਜ ਤੁਹਾਡੀ ਹੋਈ ਹੈ ਸਟਾਰਟਿੰਗ ਕਿਹੜੇ ਪਾਸੋਂ ਮਤਲਬ ਹੋਈ ਸੀ ਇਹ ਤਾਂ ਪਤਾ ਹੀ ਨਹੀਂ ਐਂ ਤਾਂ ਨਹੀਂ ਹੋ ਸਕਦਾ ਮਤਲਬ ਕਿਹਨੂੰ ਕੌਣ ਪਹਿਲਾਂ ਪਸੰਦ ਆਇਆ ਸੀ ਜਿਵੇਂ ਤੁਸੀਂ ਮੈਂਬਰ ਨੂੰ ਦੇਖਿਆ ਹੋਵੇ ਕਿਤੇ ਰਿਹਰਸਲ ਕਰਦਿਆਂ ਨੂੰ ਜਾਂ ਤੁਹਾਨੂੰ ਤੁਸੀਂ ਮੈਂ ਸਰ ਨੂੰ ਦੇਖਿਆ ਹੋਵੇ ਭੰਗੜੇ ਰਿਹਰਸਲ ਕਰਦਿਆਂ ਨੂੰ ਤੇ ਕੀ ਬਣਿਆ ਇਹਨਾਂ ਨੇ ਮੈਨੂੰ ਪਸੰਦ ਕੀਤਾ ਮੈਨੂੰ ਪਤਾ ਪਤਾ ਜਦੋਂ ਕੁਝ ਪਤਾ ਨਾ ਹੋਵੇ ਜਦੋਂ ਕੁਝ ਪਤਾ ਨਾ ਹੋਵੇ ਚੇਤੇ ਨਾ ਹੋਵੇ ਜਿਹੜਾ ਮਰਜ਼ੀ ਛੱਡ ਦੋ ਜੇ ਫਿਰ ਵੀ ਕੋਈ ਚੇਤੇ ਹੋਵੇ ਅਸੀਂ ਐਕਚੁਅਲੀ ਅਸੀਂ ਕਲਾਸ ਫੈਲੋ ਸੀਗੇ ਪਤਾ ਹੀ ਨਹੀਂ ਲੱਗਿਆ ਸਾਨੂੰ
ਪਤਾ ਨਹੀਂ ਵੀ ਕਦੋਂ ਮੈਂ ਕਿਹਾ ਲੈ ਲੈ ਜੀ ਵੀ ਚਲ ਲੈ ਲੈ ਵਿਆਹ ਕਰਾਣੀ ਹੋਰ ਲੈ ਲੈ ਜੀ ਪੀਪਣੀਆਂ ਵੱਜ ਗਈਆਂ ਪਹਿਲਾਂ ਕਲਾਸ ਪਹਿਲਾਂ ਸੀਗੇ ਫਿਰ ਸਾਰੇ ਇਕੱਠੇ ਹੀ ਰਹਿੰਦੇ ਸੀ ਤਕਰੀਬਨ ਸਾਨੂੰ ਐ ਜੀ ਨਹੀਂ ਹੁੰਦਾ ਸੀ ਵੀ ਪਤਾ ਨਹੀਂ ਕਿਵੇਂ ਕਦੋਂ ਜੇ ਕੀ ਹੋ ਗਿਆ ਚਲੋ ਠੀਕ ਹੈ ਤੇ ਇਹ ਸਵਾਲ ਦਾ ਜਿਹੜਾ ਤੁਹਾਨੂੰ ਜਵਾਬ ਬਹੁਤ ਸੋਹਣਾ ਦਿੱਤਾ ਜੀ ਸੋ ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਇੱਕ ਲਾਸਟ ਗੇਮ ਆ ਸਾਡੀ ਉਹ ਆਪਾਂ ਖੇਡ ਦੇਾਂਗੇ ਸੋ ਲਾਸਟ ਗੇਮ ਦੇ ਵਿੱਚ ਹੈਗਾ ਤੁਹਾਨੂੰ ਕੁਝ ਬੋਰਡ ਦਵਾਂਗੇ ਸੀ ਬੋਰਡ ਜਿੱਦਾਂ ਆਹ ਬੋਰਡ ਹੈਗਾ ਉਹਦੇ ਉੱਪਰ ਕੁਝ ਨਾ ਕੁਝ ਲਿਖਿਆ ਹੋਇਆ ਹੋਊਗਾ ਕੋਈ ਆਈਟਮ ਦਾ ਨਾਮ ਕੁਝ ਜਾਨਵਰ ਦਾ ਨਾਮ ਜਾਂ ਕਿਸੇ ਅਹੁਦੇ ਦਾ ਨਾਮ ਲਿਖਿਆ ਹੋਊਗਾ ਸੋ ਤੁਹਾਨੂੰ ਉਹ ਐਕਸ਼ਨ ਕਰ ਕਰ ਦੱਸਣਾ ਇੱਕ ਦੂਜੇ ਨੂੰ ਸੋ ਜਿਵੇਂ ਮੇਰੇ ਕੋਲ ਬੋਰਡ ਹੈ ਤੇ ਤੁਹਾਨੂੰ ਦਿਖਾਤਾ ਤੁਸੀਂ ਐਕਸ਼ਨ ਕਰਨਾ ਹੈ ਸਾਨੂੰ ਪਤਾ ਨਹੀਂ ਹੋਊਗਾ ਹਾਂ ਜਿਹਦੇ ਹੱਥ 'ਚ ਬੋਰਡ ਹੋਊਗਾ ਉਹਨੂੰ ਪਤਾ ਨਹੀਂ ਹੋਊਗਾ ਵੀ ਇਹਦੇ ਬੋਰਡ ਦੇ ਉੱਪਰ ਲਿਖਿਆ ਕੀ ਹੋਇਆ ਓਕੇ ਤੇ ਤੁਸੀਂ ਇੱਥੇ ਬੋਰਡ ਇੱਥੇ ਰੱਖ ਦਿਓ ਚਲੋ ਤੁਸੀਂ ਚਾਹੇ ਐਂ ਹੱਥ 'ਚ ਫੜ ਕੇ ਰੱਖ ਲਓ ਨਾਲ ਤਾਂ ਆਡੀਅੰਸ ਨੂੰ ਨਾਲ ਪਤਾ ਲੱਗਦਾ ਰਹੂਗਾ ਵੈਸੇ ਹਾਂ ਤੁਸੀਂ ਦੇਖਣਾ ਨਹੀਂ ਅਤੇ ਭਾਅ ਜੀ ਉਹ ਤੁਹਾਨੂੰ ਐਕਸ਼ਨ ਕਰ ਕਰ ਦੱਸਣਗੇ ਅਤੇ ਤੁਸੀਂ ਦੱਸਣਾ ਇਹਦੇ ਉੱਪਰ ਲਿਖਿਆ ਕੀ ਹੋਇਆ ਹਾਂਜੀ ਭਾਈ ਹੋਈ ਸ਼ੁਰੂ ਅੱਛਾ ਹੁਣ ਮੈਂ ਦੱਸਣਾ ਵੀ ਹਾਂ ਬੋਲਣਾ ਨਹੀਂ ਹੈਗਾ ਐਕਸ਼ਨ ਕਰ ਕਰ ਦੱਸਣਾ ਕੀ ਹੈ ਵੀ ਹਾਂਜੀ ਹਾਂ ਤੁਸੀਂ ਐਕਸ਼ਨ ਕਰ ਕਰ ਦੱਸਣਾ ਇਹਦੇ ਉੱਪਰ ਲਿਖਿਆ ਕੀ ਹੋਇਆ ਓਕੇ ਸੱਪ ਬੀਨ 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 ਨਹੀਂ ਲਿਖਿਆ ਹੋਇਆ ਬੀਨ ਸੱਪ ਡੰਗ ਮਾਰ ਗਿਆ ਰੋਣ ਲੱਗ ਗਿਆ ਮੈਂ ਸੱਪ ਨੇ ਡੰਗ ਮਾਰੀ ਮੈਂ ਰੋਣ ਲੱਗ ਗਿਆ ਮੈਨੂੰ ਫਿਰ ਪਿਆਰ ਹੋ ਗਿਆ ਸੱਪ ਨਾਲ ਤੁਸੀਂ ਤੁਸੀਂ ਅੰਡਰਸਟੈਂਡ ਕਰੋ ਉਧਰ ਨਾ ਸੱਪ ਆਪਣੇ ਤੇ ਅੰਡਰਸਟੈਂਡ ਕਰੋ ਅੱਛਾ ਆ ਇੱਕ ਦੂਜੇ ਦੇ ਜੈ ਮਾਲਾ ਪਾਤੀ ਪਹਿਲਾਂ ਸ਼ਹਿਨਾਈ ਵੱਜੀ ਹੈ ਫਿਰ ਆਪਾਂ ਇੱਕ ਦੂਜੇ ਦੇ ਜੈ ਮਾਲਾ ਜੈ ਮਾਲਾ ਪਾਤੀ ਰਾਈਟ ਨਹੀਂ ਹੈਗਾ ਸਹੀ ਹੈ ਚੱਕ ਚਲੋ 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 ਹਾਰ ਤੁਹਾਨੂੰ ਪਤਾ ਹਾਰ ਪਤਾ ਮੈਂ ਤੁਹਾਨੂੰ ਪਤਾ ਤੁਸੀਂ ਮੇਰੇ ਪਤਾ ਹਾਂ ਅੱਛਾ ਠੀਕ ਹੈ ਫੋਟੋਗ੍ਰਾਫ ਫੋਟੋ ਫੋਟੋ ਅੱਛਾ ਠੀਕ ਹੈ ਫਿਰ ਫੇਰੇ ਹੋ ਗਏ ਫਿਰ ਲਾਵਾਂ ਲੈ ਲਿਆ ਠੀਕ ਹੈ ਫਿਰ ਲਾਵਾਂ ਲੈ ਲਿਆ ਬਸ ਹੁਣ ਇਹੀ ਹੁਣ ਗਾਹਾਂ ਤਾਂ ਫਿਰ ਇਦੋਂ ਬਾਅਦ ਤਾਂ ਸਾਹਬ ਜੀ ਨਹੀਂ ਆ ਰਿਹਾ ਇਦੋਂ ਬਾਅਦ ਤਾਂ ਸਾਰੇ ਸ਼ਰਾਬੀ ਮਿਣਗੇ ਬਸ ਫਿਰ ਠੀਕ ਹੈ ਆਪਦੇ ਫੇਰੇ ਹੋ ਕੇ ਬਰਾਤ ਤੁਰ ਗਈ ਤੁਰ ਗਈ ਕੁੜੀ ਵਾਲੇ ਕੁੜੀ ਵਾਲੇ ਬਾਕੀ ਮੁੰਡੇ ਵਾਲੇ ਮੁੰਡੇ ਵਾਲੇ ਕਰੇ ਬਾਕੀ ਹਾਂ ਬਸ ਮੁੰਡੇ ਕੁੜੀ ਦਾ ਕੀ ਹੋ ਗਿਆ ਫਿਰ ਮੁੰਡੇ ਕੁੜੀ ਦਾ ਵਿਆਹ ਹੋ ਗਿਆ ਵਿਆਹ ਹੋ ਗਿਆ ਤਾਂ ਲਿਖਿਆ ਹੋਇਆ ਜੀ ਤੇ ਵਿਆਹ ਹੀ ਹੋ ਗਿਆ ਲਿਖਿਆ ਹੈ ਤੁਸੀਂ ਦੇਖ ਸੋ ਥੋੜਾ ਜਿਹਾ ਹਿਸਾਬ ਚ ਨੇੜੇ ਨੇੜੇ ਗੱਲ ਘੁੰਮੀ ਗਈ ਸੋ ਚਲੋ ਬਹੁਤ ਵਧੀਆ ਜੀ ਬਹੁਤ ਅੱਛਾ ਵੀ ਸਿੰਗਲ ਦੇਣਾ ਸੀ ਹਾਂਜੀ ਹਾਂ ਵੀ ਲਿਖਿਆ ਕੀ ਹੋਇਆ ਇਹਦੇ ਉੱਪਰ ਅੱਛਾ ਵਿਆਹ ਵਿਆਹ ਓਕੇ ਸੋ ਇਸ ਤੋਂ ਬਾਅਦ ਆ ਤਾਂ ਸਿੰਗਲ ਤਾਂ ਮੈਂ ਖਰ ਦੇਣਾ ਔਖਾ ਲੱਗਦਾ ਹਾਂ ਪਰ ਚਲੋ ਐਵੇਂ ਨੇੜੇ ਨੇੜੇ ਜੀ ਫਿਰੀਗਾ ਪਰ ਨਜ਼ਾਰਾ ਜਾਈ ਗਿਆ ਸਾਨੂੰ ਵੀ ਨਹੀਂ ਲੱਗੇ ਵੀ ਵਿਆਹ 'ਚ ਫਿਰਦੇ ਹਾਂ ਸਾਰਿਆਂ ਨੂੰ ਨਹੀਂ ਲੱਗੇ ਵੀ ਐਂ ਜੀ ਮੈਨੂੰ ਵੀ ਲੱਗਾ ਦੁਬਾਰਾ ਵਿਆਹ ਹੋ ਗਿਆ ਵਿਆਹ ਹੋ ਗਿਆ ਚਲੋ ਵਧੀਆ ਗੱਲ ਹੈ ਹਾਂਜੀ ਵਧਾਈਆਂ ਤੁਹਾਨੂੰ ਤੇ ਤੁਸੀਂ ਆਪਣਾ ਬੋਰਡ ਉਠਾਓ ਜੀ ਸਾਡੀ ਆਡੀਅੰਸ ਨੂੰ ਵੀ ਦਿਖਾਓ ਜੀ ਆ ਲਓ ਜੀ ਆ ਲਓ ਜੀ ਆ ਲਓ ਆ ਲਓ ਤੁਸੀਂ ਬੋਰਡ ਜਿਹੜਾ ਉਹ ਇੱਥੇ ਪਲੀਜ਼ ਇੱਥੇ ਐਵੇਂ ਰੱਖ ਦਿਓ ਮੈਂ ਐਂ ਰੱਖੂੰਗਾ ਜੀ ਆਨਸਰ ਦੇਣ ਤੱਕ ਤਾਂ ਕਿ ਦੇਖਣਾ ਨਹੀਂ ਹੈਗਾ ਪਲੀਜ਼ ਹਨਾ ਨਹੀਂ ਮੈਂ ਤਾਂ ਸੋ ਪਹਿਲਾਂ ਮੈਮੋਰੀ ਐਕਸ਼ਨ ਕਰਕੇ ਦੱਸ ਅੱਛਾ ਮੰਮਾ ਐਗਜ਼ਾਮਪਲ ਬਹੁਤ ਨਹੀਂ ਹੈ ਖੜ ਜਾ ਇੱਕ ਇੱਕ ਜਾਣਾ ਪਹਿਲੇ ਕਿਹਨੂੰ ਦੱਸੋ ਮੈਡਮ ਮੈਮ ਕਰ ਰਹੇ ਨੇ ਬਾਂਦਰ ਆ ਕੇ ਕੰਧ ਟੱਪ ਕੇ ਖੁਰਕ ਅਕੇਲੇ ਚੱਕ ਕੇ ਲੈ ਗਏ ਕੰਕਲੀ ਦਬਾਈ ਬਾਂਦਰ ਜਮੀਂ ਤੁਸੀਂ ਨਾ ਜਮੀਂ ਹੈ ਫੀਲ ਹੀ ਦਿੱਤਾ ਸੀਗਾ ਲੈ ਵੀ ਮੈਂ ਐਕਟਿੰਗ ਵਧੀਆ ਕੀਤੀ ਐਕਟਿੰਗ ਤੁਹਾਡੀ ਐਕਟਿੰਗ ਦਿੱਤਾ ਸੀ ਮੈਂ ਐਕਟਿੰਗ ਵਧੀਆ ਕੀਤੀ ਹਾਂ ਕੀ ਬਾਤ ਹੈ ਕੀ ਬਾਤ ਹੈ ਬਾਂਦਰ ਹੀ ਲਿਖਿਆ ਹੋਇਆ ਸੋ ਇਸ ਤੋਂ ਬਾਅਦ ਕੱਟ ਦੀ ਵਾਰੀ ਆਉਂਦੀ ਹੈ ਕੀ ਬਾਤ ਅੱਛੇ ਵਾਲੀ ਚੀਜ਼ ਹੈ ਜਮੀਂ ਆਪਾਂ ਲੈ ਕੇ ਜਾਵਾਂਗੇ ਕੈਨੇਡਾ ਇੱਥੇ ਰੱਖ ਦਿਓ ਹੁਣ ਅਸੀਂ ਦੱਸ ਹਾਂ ਥੋੜੇ ਇੱਕ ਇੱਕ ਕਰਕੇ ਪਹਿਲਾਂ ਮੈਂ ਉਹਦੀ ਵਾਰੀ ਤੁਸੀਂ ਨੇੜੇ ਬੈਠੋ ਛੇਤੀ ਪੁੱਛ ਲੈਣਾ ਨਹੀਂ ਨਹੀਂ ਪਰ ਸੱਚ ਤੁਸੀਂ ਨਹੀਂ ਤੁਸੀਂ ਤਾਂ ਐਕਟਰ ਤਾਂ ਕਿਹੜੇ ਤੁਸੀਂ ਉਹ ਮਿੰਟ 'ਚ ਦੱਸ ਦੋਗੇ ਭਾਅ ਜੀ ਥੋੜ੍ਹਾ ਟਾਈਮ ਤੁਸੀਂ ਲੈ ਲਓ ਉਹਦੇ ਬਾਅਦ 'ਚ ਮੈਡਮ ਤੋਂ ਕਰਾ ਲਾਂਗੇ ਫਿਰ ਬਾਅਦ 'ਚ ਤਾਂ ਕਰਾ ਹੀ ਲਵਾਂਗੇ ਇਹਨਾਂ ਤੋਂ ਹਾਂਜੀ ਆਂਡਾਪੁਰ ਜੀ ਹਾਏ ਵਾਹ ਵਧੀਆ ਬੇਕਾਰ ਗੋਲ ਗੱਪੇ ਗੋਲ ਗੱਪੇ ਕਿਆ ਬਾਤ ਹੈ ਜੀ ਸੋ ਤੁਸੀਂ ਦੇਖ ਸਕਦੇ ਹੋ ਇੱਕ ਅੱਧੀ ਪਲੇਟ ਖਬਰ ਪਈ ਹੋਈ ਪਲੇਟ 'ਤੇ ਸੋ ਗੋਲ ਗੱਪੇ ਲਿਖਿਆ ਹੋਇਆ ਜੀ ਸੋ ਬਹੁਤ ਵਧੀਆ ਰਿਹਾ ਤੁਹਾਡਾ ਜਿਹੜਾ ਇਹਦਾ ਟਾਸਕ ਸੀਗਾ ਅਗਲਾ ਸਵਾਲ ਹੈ ਉਹ ਮੈਮ ਤੁਹਾਡੇ ਲਈ ਹੈਗਾ ਅਤੇ ਸਵਾਲ ਹੈਗਾ ਇਹ ਬੜਾ ਇੰਟਰਸਟਿੰਗ ਸਵਾਲ ਹੈਗਾ ਸੋ ਜੇਕਰ ਤੁਹਾਨੂੰ ਸਾਰਾ ਦਿਨ ਕੋਈ ਦੇਖ ਨਾ ਸਕੇ ਤੁਸੀਂ ਅਨਵਿਜ਼ੀਬਲ ਹੋ ਗਏ ਤੁਸੀਂ ਕਿੱਥੇ ਜਾਓਗੇ ਕੀ ਕਰਕੇ ਆਓਗੇ ਜਾਂ ਕਿੱਧਰ ਘੁੰਮ ਕੇ ਆਓਗੇ ਕੀ ਖਾਣ ਪੀਣ ਲੈ ਕੇ ਆਓਗੇ ਜਾਂ ਕੁਛ ਵੀ ਕੀ ਕਰ ਸਕਦੇ ਹੋ ਤੁਹਾਨੂੰ ਕੋਈ ਨਹੀਂ ਦੇਖ ਸਕ ਰਿਹਾ ਇੱਕ ਤਾਂ ਨਾ ਵਿਪਨ ਲਾਈਫ ਇੰਨੀ ਬਿਜ਼ੀ ਹੋਈ ਪਈ ਹੈ ਮਤਲਬ ਇੰਨੇ ਬਿਜ਼ੀ ਹੋਏ ਪਏ ਆ ਕੰਮਾਂ ਕਾਰਾਂ 'ਚ ਜੀ ਕਰਦਾ ਨਾ ਬਸ ਵੀ ਕੋਈ ਦੇਖੇ ਨਾ ਕੋਈ ਕੰਮ ਨੂੰ ਨਾ ਕਹੇ ਕਿਸੇ ਨੂੰ ਨਹਾ ਧੋ ਕੇ ਪਾ ਕੇ ਖੁੱਲ੍ਹੇ ਜਿਹੇ ਕੱਪੜੇ ਆਰਾਮ ਨਾਲ ਸੌਂ ਜਾਈਏ ਕੋਈ ਬੁਲਾਵੇ ਵੀ ਨਾ ਹੈ ਨਾ
ਦੂਜਾ ਵੀ ਤੂੰ ਕਹਿੰਦਾ ਵੀ ਕਿੱਥੇ ਕਿੱਥੇ ਜੀਵ ਜੀਵ ਥੇਰੇ ਹੁੰਦੇ ਆ ਜਾਣ ਨੂੰ ਹੁਣ ਤੁਸੀਂ ਦੇਖ ਲਓ ਵੀ ਖੁੱਲ ਕੇ ਆਪਾਂ ਕਿਤੇ ਜਾ ਨਹੀਂ ਸਕਦੇ ਹੁਣ ਹੈ ਨਾ ਜੇ ਕੋਈ ਨਾ ਦੇਖਦਾ ਹੋਵੇ ਨਾ ਸਭ ਤੋਂ ਪਹਿਲਾਂ ਤਾਂ ਮੈਂ ਜਾਵਾ ਸਬਜ਼ੀ ਮੰਡੀ ਇਹ ਸਬਜ਼ੀ ਮੰਡੀ ਜਾ ਕੇ ਨਾ ਚੰਗੀਆਂ ਚੰਗੀਆਂ ਸਾਰੀਆਂ ਸਬਜ਼ੀਆਂ ਦੇ ਝੋਲੇ ਭਰ ਭਰ ਕੇ ਲੈ ਕੇ ਆਵਾਂ ਮੋਢਾ ਤੇ ਟੰਗ ਕੇ ਝੋਲੇ ਲਿਆਵਾਂ ਨਾਲ ਕਿਸੇ ਨੂੰ ਪੈਸੇ ਨੀ ਦੇਣੇ ਪੈਣਗੇ ਕਿਹੜਾ ਕੋਈ ਦੇਖਦਾ ਹੋਊਗਾ ਹੈ ਨਾ ਨੰਬਰ ਦੋ ਤੇ ਹੁਣ ਕਦੇ ਕਦੇ ਜੀ ਕਰਦਾ ਜੋ ਲੰਘੇ ਆਉਣੇ ਹੁੰਦੇ ਆ ਕਈ ਵਾਰੀ ਨਾ ਉਹ ਜਦੋਂ ਅਨੰਦਪੁਰ ਕਲੌੜ ਤੋਂ ਸ਼ੂਟ ਕਰਦੇ ਵਾਪਸ ਆਈਦਾ ਨਾ ਇੰਨੀਆਂ ਸੋਹਣੀਆਂ ਕੱਪੜੇ ਦੀਆਂ ਦੁਕਾਨਾਂ ਹੁੰਦੀਆਂ ਨਾ ਬਾਹਰ ਲੱਗੀਆਂ ਉਹ ਬਾਹਰ ਹੁੰਦੀਆਂ ਬੜਾ ਸੋਹਣਾ ਐਕਸਪੋਰਟ ਦਾ ਕੱਪੜਾ ਬੜਾ ਜੀ ਕਰਦਾ ਉੱਤਰ ਕੇ ਵੜ ਜਾਈਏ ਇੱਥੇ ਲੈ ਕੇ ਆਈਏ ਪਰ ਹੁਣ ਲੈ ਨਹੀਂ ਸਕਦੇ ਕੀ ਕਰੀਏ ਉਹਦੀ ਕਹਿੰਦਾ ਅਗਲਾ ਮੈਡਮ ਤੁਸੀਂ ਜੀ ਨਹੀਂ ਲੈ ਸਕਦੇ ਸੋ ਮਤਲਬ ਤੁਹਾਡੇ ਲਈ ਸਪੈਸ਼ਲ ਮਤਲਬ ਆਪਾਂ ਕਿਸੇ ਦੇ ਕਲਾਕਾਰ ਵਾਲੀ ਇਹ ਸ਼ਬਦ ਆ ਗੱਲ ਬਹੁਤ ਸੋਹਣੀ ਹੈ ਆਪਾਂ ਖੜ ਨਹੀਂ ਸਕਦੇ ਬਾਲਾ ਜੀ ਕਰਦਾ ਰੇੜੀਆਂ ਤੇ ਖੜੀਏ ਜਾ ਕੇ ਰੇੜੀਆਂ ਤੋਂ ਚੀਜ਼ਾਂ ਖਰੀਦੀਏ ਹਨਾ ਸਵੇਰੇ ਨਿਕਲ ਜਾਏ ਸ਼ਾਮ ਨੂੰ ਮੁੜ ਗਏ ਲੱਦੇ ਹੁਣ ਦੋਨੇ ਮੋਢੇ ਕਿੰਨਾ ਕੁ ਟਾਈਮ ਚਲੋ ਜੇ ਆਪਾਂ ਕਹੀਏ ਤੁਹਾਨੂੰ ਪਰ ਹੈ ਤਾਂ ਉਹੀ ਗੱਲ ਵੀ 12 ਘੰਟੇ ਨੇ ਕਿਉਂਕਿ 12 ਘੰਟੇ ਤੁਹਾਨੂੰ ਦੇਖ ਨਹੀਂ ਸਕ ਰਿਹਾ ਕੋਈ ਤੇ ਫਿਰ 12 ਘੰਟੇ ਜਾਂ ਤੁਹਾਨੂੰ ਵਾਪਸ ਮੁੜ ਕੇ ਆਉਣਾ ਪੈਣਾ ਜਾਂ ਫਿਰ ਤੁਹਾਨੂੰ ਉੱਥੇ ਰਹਿ ਜਾਣਾ ਫਿਰ ਉਧਰੋਂ ਟਿਕਟ ਲਾ ਕੇ ਵਾਪਸ ਪਹੁੰਚੇ ਫਿਰ ਜਾਣਾ 12 ਵਜੇ ਪਹੁੰਚੇ ਜਾਣਾ 12 ਘੰਟੇ ਬਸ ਇਹ ਪਹੁੰਚਣ ਜਾਣਾ ਇਹ ਚਾ ਪੂਰੀ ਨਹੀਂ ਫਿਰ ਆਪਾਂ ਕੁਝ ਹੋਰ ਦੇਖ ਲਓ ਕੁਛ ਇਹ ਆਪਾਂ ਤੁਹਾਡਾ ਆਪਾਂ ਵੀਜ਼ਾ ਆਪਾਂ ਅਲੱਗ ਤੋਂ ਲਵਾ ਕੇ ਉਹ ਪਲੈਨਿੰਗ ਕਰ ਲਾਂਗੇ ਹੋਰ ਮੈਨੂੰ ਪਹਿਲਾਂ ਤੋਂ ਪਤਾ ਹੋ ਮੈਂ ਪਹਿਲਾਂ ਨਿਕਲ ਕਰੋ ਵੀ ਟਾਈਮ ਤੁਸੀਂ ਜਿਹੜੇ 12 ਘੰਟੇ ਨੇ ਉੱਥੇ ਲਾਏ ਆਉਂਗੇ ਚਲੋ ਵਧੀਆ ਗੱਲ ਹੈ ਸੋ ਪਰਮਾਤਮਾ ਕਰੇ ਤੁਸੀਂ ਛੇਤੀ ਭੈਣ ਕੋਲ ਜਾਵੋ ਤੇ ਪਿਆਰ ਤੁਹਾਡਾ ਬਣਿਆ ਰਵੇ ਸੋ ਹਾਂਜੀ ਬੜਾ ਚੰਗਾ ਲੱਗਿਆ ਅੱਜ ਦਾ ਐਪੀਸੋਡ ਤੁਹਾਡੇ ਨਾਲ ਕਰਕੇ ਸੋ ਸਵਾਲ ਜਵਾਬ ਗੱਲਾਂ ਬਾਤਾਂ ਬੜਾ ਸਾਡਾ ਮਤਲਬ ਦਿਲ ਮਸਤ ਮਸਤ ਰਿਹਾ ਤੁਹਾਡੇ ਨਾਲ ਗੱਲਾਂ ਕਰਕੇ ਰੋਮਾਂਟਿਕ ਗੱਲਾਂ ਤੁਹਾਡੇ ਨਾਲ ਜਿਹੜੀਆਂ ਹੋਈਆਂ ਸੋ ਬਹੁਤ ਚੰਗਾ ਲੱਗਿਆ ਸੋ ਮੈਂ ਆਸ ਕਰਦਾ ਵੀ ਹੈਪੀ ਫੈਮਿਲੀ ਸ਼ੋ ਤੁਹਾਨੂੰ ਵੀ ਬਹੁਤ ਪਸੰਦ ਆਇਆ ਹੋਣਾ ਕਿਉਂਕਿ ਤੁਹਾਡੇ ਵੀ ਦਿਲ ਦੀਆਂ ਗੱਲਾਂ ਕੁਛ ਕੁ ਹਨ ਨਿਕਲ ਕੇ ਬਾਹਰ ਆਈਆਂ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸੱਚੀ ਐਂ ਲੱਗਿਆ ਇੱਕ ਫੈਮਿਲੀ 'ਚ ਬੈਠੇ ਹਾਂ ਹਾਂਜੀ ਹੈ ਨਾ ਸਾਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਕ ਇਸ ਟਾਈਪ ਦਾ ਪ੍ਰੋਗਰਾਮ ਚੱਲਿਆ ਜਿਹਦੇ ਵਿੱਚ ਅਸੀਂ ਫੈਮਿਲੀ ਟਾਈਪ ਅਸੀਂ ਪਹਿਲੀ ਵਾਰ ਅਸੀਂ ਇਕੱਠੇ ਇੱਕ ਇੰਟਰਵਿਊ ਲਈ ਆਏ ਹਾਂ ਜਾਂ ਅਸੀਂ ਇੱਕ ਪ੍ਰੋਗਰਾਮ ਲਈ ਆ ਟਾਕ ਸ਼ੋਅ ਲਈ ਆਏ ਹਾਂ ਬਹੁਤ ਹੀ ਵਧੀਆ ਲੱਗ ਰਿਹਾ ਤੇ ਸਾਡੇ ਵੱਲੋਂ ਇਹੀ ਦੁਆਵਾਂ ਨੇ ਸਾਡੀ ਫੈਮਿਲੀ ਵੱਲੋਂ ਇਹੀ ਦੁਆਵਾਂ ਨੇ ਸਾਡੇ ਬਾਕੀ ਪਰਿਵਾਰਾਂ ਵੱਲੋਂ ਇਹੀ ਦੁਆਵਾਂ ਨੇ ਵੀ ਸ਼ੋਅ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਬਹੁਤ ਬੁਲੰਦੀਆਂ ਤੇ ਜਾਵੇ ਤੇ ਤੁਹਾਡੇ ਲਈ ਗੁੱਡ ਲੱਕ ਥੈਂਕ ਯੂ ਸਰ ਲਵ ਯੂ ਸੋ ਥੈਂਕ ਯੂ ਜੀ ਵਿਪਨ ਤੁਸੀਂ ਬਹੁਤ ਟੈਲੈਂਟਡ ਹੋ ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਇੱਕ ਬਹੁਤ ਵਧੀਆ ਮੁਕਾਮ ਤੇ ਜਾਵੋ ਆਪਦੇ ਤੁਸੀਂ ਇੱਕ ਟਾਰਗੇਟ ਤੇ ਜਾਵੋ ਤੇ ਇਹ ਸ਼ੋਅ ਇੰਨਾ ਕੁ ਵਧੀਆ ਜਾਵੇ ਤੇ ਲੋਕ ਵਿਪਨ ਨੂੰ ਦੇਖਿਆ ਕਰਨ ਵੀ ਆ ਫੈਮਿਲੀ ਵਾਲਾ ਜਾ ਰਿਹਾ ਹਾਂ ਲੋਕ ਹੈਪੀ ਫੈਮਿਲੀ ਪ੍ਰੋਗਰਾਮ ਨੂੰ ਵੇਟ ਕਰਨ ਜਿਵੇਂ ਪਹਿਲੇ ਸਮਿਆਂ 'ਚ ਬਹਿ ਜਾਂਦੇ ਸੀ ਨਾ ਲੋਕ ਚਿੱਤਰਹਾਰ ਦੇ ਵੀ ਅੱਜ ਫਿਲਮ ਆਉਣੀ ਆ ਚਿੱਤਰਹਾਰ ਆਉਣਾ ਇਦਾਂ ਵੇਟ ਕਰਨ ਇਦਾਂ ਪ੍ਰੋਗਰਾਮ ਬਹੁਤ ਬਹੁਤ ਥੈਂਕ ਯੂ ਸਾਡੇ ਸ਼ੋਅ ਹੈਪੀ ਫੈਮਿਲੀ ਵਿੱਚ ਆਉਣ ਲਈ ਸੋ ਥੈਂਕ ਯੂ ਜੀ ਤੇ ਸਾਡੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਹਾਂਜੀ ਅੱਜ ਦੀ ਫੈਮਿਲੀ 'ਚ ਸਾਡੇ ਕੋਲ ਆਏ ਸੀ ਮੈਂ ਰੁਪਿੰਦਰ ਰੂਪੀ ਅਤੇ ਭੁਪਿੰਦਰ ਬਰਨਾਲਾ ਜੀ ਸੋ ਮੈਂ ਆਸ ਕਰਦਾ ਤੁਸੀਂ ਵੀ ਸਾਡੇ ਐਪੀਸੋਡ ਨੂੰ ਬਹੁਤ ਪਿਆਰ ਦਿੱਤਾ ਅਤੇ ਚੰਗਾ ਲੱਗਿਆ ਹੋਣਾ ਤੁਹਾਨੂੰ ਵੀ ਸੋ ਅਗਲੇ ਹਫ਼ਤੇ ਕਿਸੇ ਹੋਰ ਸੈਲੀਬ੍ਰਿਟੀ ਫੈਮਿਲੀ ਨਾਲ ਮਿਲਦੇ ਹਾਂ ਆਪਣੇ ਸ਼ੋਅ ਹੈਪੀ ਫੈਮਿਲੀ ਵਿੱਚ ਸੋ ਮੈਨੂੰ ਦਿਓ ਆਗਿਓ ਮੈਂ ਤੁਹਾਡਾ ਆਪਣਾ ਵਿਪਨ ਜੋਸ਼ੀ ਸੋ ਸਤਿ ਸ਼੍ਰੀ ਅਕਾਲ ਹੈਪੀ ਹੈਪੀ ਗੱਲਾਂ ਕਰੀਏ ਹੈਪੀ ਫੈਮਿਲੀ ਨਾਲ ਹੈਪੀ ਹੈਪੀ ਗੱਲਾਂ ਕਰੀਏ ਹੈਪੀ ਫੈਮਿਲੀ ਨਾਲ